वाहिगुरु जी का खालसा, वाहिगुरु जी की फतेह। एजुकेट पंजाब प्रोजेक्ट वालों लगाए जा रहे पर्सनैलिटी डिवेलपमेंट कैंप विच आप सब जी का बहुत स्वागत है जी। ते हर रोज की तरह अज भी कैंप की शुरुआत जाप सेवा तो होएगी। अज की जाप सेवा की ड्यूटी निभाण लगे ने शिवरजीत कौर जोन मैल कलां तो ईपीपी नंबर 16277। वाहिगुरु जी का खालसा, वाहिगुरु जी की फतेह। ओंकार सतनाम करता पुरख निरभउ निरवैर, अकाल मूरत अजूनी सैभं गुर प्रसाद। एक ओंकार सतनाम करता पुरख निरभउ निरवैर, अकाल मूरत अजूनी सैभं गुर प्रसाद। एक ओंकार सतनाम करता पुरख निरभउ निरवैर, अकाल मूरत अजूनी सैभं गुर प्रसाद। एक ओंकार सतनाम करता पुरख गुर प्रसाद, एक ओंकार सतनाम करता पुरख निरभउ निरवैर, अकाल मूरत अजूनी सैभं गुर प्रसाद। एक ओंकार सतनाम करता पुरख निरभउ निरवैर, अकाल मूरत अजूनी सैभं गुर प्रसाद। एक ओंकार सतनाम करता पुरख निरभउ निरवैर, अकाल मूरत अजूनी सैभं गुर प्रसाद। एक ओंकार सतनाम करता पुरख निरभउ निरवैर, अकाल मूरत अजूनी सैभं गुर प्रसाद। एक ओंकार सतनाम करता पुरख निरभउ निरवैर, अकाल मूरत अजूनी सैभं गुर प्रसाद। एक ओंकार सतनाम करता पुरख निरभउ निरवैर, अकाल मूरत अजूनी सैभं गुर प्रसाद। वाहिगुरु जी का खालसा, श्री वाहिगुरु जी की फतेह। गुरु जी का खालसा, वाहिगुरु जी की फतेह। बहुत वधिया जी, बहुत बहुत धन्यवाद शिवजीत कौर। हर कीर्तन सुने हर कीर्तन गावे, तिस जन दुख निकट नहीं आवे। जो भी मनुख परमात्मा दे दी सिफत सलाह सुनदा है गांदा है, ओदे नेड़े कोई भी दुख दर्द नहीं आंदा। आओ अज असी भी सारे रल के कीर्तन सरवण करदे हां, कीर्तन दी सेवा निभाउण जा रहे ने अज गुरपाल सिंह जी मोहाली तो। वाहिगुरु जी का खालसा, वाहिगुरु जी की फतेह। राजा महाराज
वाहेगुरु जी का खालसा वाहेगुरु जी की फतेह। धन्यवाद वीर जी, बहुत ही आनंदमय कीर्तन सी, बहुत आनंद आया जी। ते हुण चलदे आं असीं अपने अज दे पहले सैशन वल। ते अज दा साडा पहला सैशन लैणगे जी जशनजोत कौर जी, ईपीपी नंबर 13444 संगरूर तों, जो कि पिछले सैशन दौरान जो भी कैंप दे विच उन्होंने सिखिया उसका एक्सपीरियंस साडे नाल शेयर करनगे। जी वाहेगुरु जी का खालसा वाहेगुरु जी की फतेह जी। मेरा नेम जशनजोत कौर, ईपीपी नंबर 13444, अते मेरे वाईसी दा नेम सरदार अंकल बहादुर सिंह जी हन, अते मैं संगरूर जोन तो हाँ जी। ते साडे जो कैंप लगाए गए हैं पहला भी ते हुण भी कॉन्टीन्यू साडे चल रहे हैं, इन्हां दे विच मैं बहुत वधिया नॉलेज गैट कीती है, तो सानू बहुत ही वधिया सिक्ख्या दित्ती गई है टीचर्स द्वारा, ते इस सिक्ख्या नूं मैं अपनी लाइफ दे विच लागू कीता है। उसके अकॉर्डिंग मेरी लाइफ दे विच कई चेंजेस आए हैं जी, जो मैं अज थोड़े नाल शेयर करांगी। कि पहला मैं ओनली जो गुरबाणी सी उसनू रीड करती सी जी, गुरबाणी नू रीड करके मतलब संतुष्टि नहीं सी मिलती, बट हुण कैंप लगाउंदे सी ते पता लगा कि गुरबाणी नू ओनली रीड करना ही नहीं, सगो गुरबाणी नू समझ के अपनी लाइफ दे विच लागू करना भी जरूरी है। ते मैं हुण गुरबाणी नू समझ रही हाँ, नाल रीड करके नाल नाल समझ रही हाँ, गुरबाणी दे असूलां नू अपनी जीवन दे विच लागू कर रही हाँ। ते पहला नालों की है लाइफ बहुत ही वधिया हो गई है, कि बहुत ही वधिया संतुष्टि मिलती है, कि कैंप लगाउण दे नाल पहला नालों जो स्टडी दे विच इंटरस्ट सी उह ज़्यादा वध गया है, ते स्टडी करन नू दिल करदा है। अते जेकर मैनूं कोई प्रॉब्लम आउंदी है ते मैं गुरु साहिब जी नाल शेयर करदी हाँ कोई भी गल है, ते क्योंकि गुरु साहिब जी साडे सब तों वधिया फ्रेंड हन, ते मैं उहनां नाल शेयर करदी हाँ, ते एक तरह का जो बर्डन है दिमाग तो टेंशन होंदी है वह कट जाती है, अते गुरु साहिब जी आपे आप जो उस मतलब कि प्रॉब्लम होंदी है उसका सोल्यूशन दे देंदे हन, अते वह प्रॉब्लम जल्द तो जल्द की है मतलब कि सॉल्व हो जाती है। अते जिस तरह साडी एजुकेट पंजाब प्रोजेक्ट वालों
और मल्टीवर्सिटी वालों साडे कॉम्पीटिशन करवाए जाते हैं उन्होंने मैं हिस्सा लिया ਅਤੇ ਇੱਕ ਮਤਲਬ ਪ੍ਰਾਈਜ਼ ਗੈਟ ਕੀਤਾ। ਪ੍ਰਾਈਜ਼ ਦੇ ਵਿੱਚ ਕੀ ਆ ਹਾਰਡ ਬੋਰਡ ਭਾਫ ਕੀ ਜੋ ਅਸੀਂ ਪੇਪਰ ਬੋਰਡ ਕਹਿ ਦਿੰਦੇ ਹਾਂ। ਪੇਪਰ ਬੋਰਡ ਦੀ ਜੋ ਬੈਕ ਸਾਈਡ ਹੁੰਦੀ ਹੈ ਉਸ 'ਤੇ ਇੱਕ 5 ਗੁਣ ਲਿਖੇ ਗਏ ਸਨ ਜੋ ਕਿ ਪੰਕਚੁਅਲਿਟੀ, ਰੈਗੂਲੈਰਿਟੀ, ਹਾਰਡ ਵਰਕ, ਲੋਇਲਿਟੀ ਐਂਡ ਓਨੈਸਟੀ। ਅਤੇ ਜੀ ਮੈਂ ਇਹਨਾਂ ਗੁਣਾਂ ਨੂੰ ਹੌਲੀ ਹੌਲੀ ਆਪਣੀ ਲਾਈਫ ਦੇ ਵਿੱਚ ਲਾਗੂ ਕਰਨਾ ਸ਼ੁਰੂ ਕੀਤਾ ਅਤੇ ਮੈਂ ਮਤਲਬ ਹੁਣ ਮੈਂ ਇੱਕ ਤਰ੍ਹਾਂ ਦੀ ਪੰਕਚੁਅਲ ਮਤਲਬ ਪੰਕਚੁਅਲਿਟੀ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕੀਤਾ ਅਤੇ ਮੈਂ ਪੰਕਚੁਅਲ ਬਣ ਗਈ ਹਾਂ। ਹਰ ਟਾਈਮ ਨੂੰ ਮਤਲਬ ਕਿ ਹਰ ਵਰਕ ਨੂੰ ਟਾਈਮ ਦੇ ਅਕੋਰਡਿੰਗ ਕਰਦੀ ਹਾਂ ਅਤੇ ਬਹੁਤ ਹੀ ਵਧੀਆ ਲੱਗਦਾ ਹੈ ਕਿ ਹਰ ਕੰਮ ਟਾਈਮ 'ਤੇ ਨਿਬੜ ਵੀ ਜਾਂਦਾ ਹੈ ਅਤੇ ਕੋਈ ਪ੍ਰੋਬਲਮ ਵੀ ਨਹੀਂ ਆਉਂਦੀ। ਇਸੇ ਤਰ੍ਹਾਂ ਹੀ ਮੈਂ ਆਪਣਾ ਇੱਕ ਟਾਈਮ ਟੇਬਲ ਪ੍ਰੀਪੇਅਰ ਕੀਤਾ ਹੈ ਜਿਸ ਦੇ ਅਕੋਰਡਿੰਗ ਮੈਂ ਵਰਕ ਕਰਦੀ ਹਾਂ ਅਤੇ ਹਰ ਕੰਮ ਜੋ ਟਾਈਮ 'ਤੇ ਨਿਬੜਨ ਦੇ ਨਾਲ ਕੀ ਹੈ ਮੈਨੂੰ ਇੱਕ ਤਰ੍ਹਾਂ ਦੀ ਮਤਲਬ ਖੁਸ਼ੀ ਹੁੰਦੀ ਹੈ ਜਦ ਕੋਈ ਸਾਡੇ ਤੋਂ ਕੰਮ ਨਿਬੜ ਜਾਂਦਾ ਹੈ ਅਤੇ ਵੀ ਹਾਂ ਸਾਡੇ ਤੋਂ ਇਹ ਕੰਮ ਹੋ ਸਕਦਾ। ਸਾਡੀ ਇੰਗਲਿਸ਼ ਕਲਾਸ ਲਗਾਈਆਂ ਗਈਆਂ, ਇੰਗਲਿਸ਼ ਕਲਾਸਿਸ ਲਾਉਣ ਦੇ ਨਾਲ ਕੀ ਹੈ ਮੇਰੀ ਬਹੁਤ ਜ਼ਿਆਦਾ ਇੰਗਲਿਸ਼ ਇੰਪਰੂਵ ਹੋਈ ਹੈ ਜੀ। ਸਾਨੂੰ ਬਹੁਤ ਹੀ ਨਵੀਆਂ ਗੱਲਾਂ ਜੋ ਕੈਂਪ ਦੇ ਵਿੱਚੋਂ ਸਿੱਖਣ ਨੂੰ ਮਿਲੀਆਂ ਹਨ, ਜ਼ਿਆਦਾਤਰ ਕਿ ਉਹ ਇਤਿਹਾਸ ਸਾਨੂੰ ਸਿੱਖਣ ਨੂੰ ਮਿਲਾ ਹੈ ਜਿਸ ਇਤਿਹਾਸ ਬਾਰੇ ਸਾਨੂੰ ਹੁਣ ਤੱਕ ਨੌਲੇਜ ਨਹੀਂ ਸੀ ਅਤੇ ਅਸੀਂ ਹੁਣ ਉਹ ਇਤਿਹਾਸ ਤੋਂ ਜਾਣੂ ਹੋ ਗਏ ਹਾਂ ਅਤੇ ਸਾਨੂੰ ਕੈਂਪ ਲਗਾ ਕੇ ਬਹੁਤ ਹੀ ਵਧੀਆ ਲੱਗਦਾ ਹੈ ਜੀ। ਅਤੇ ਜੇਕਰ ਗੁਰਬਾਣੀ ਇੱਕ ਅਜਿਹਾ ਸਾਧਨ ਹੈ ਜਿਸ ਦੇ ਰਾਹੀਂ ਅਸੀਂ ਆਪਣੇ ਗੁੱਸੇ ਨੂੰ ਵੀ ਕੰਟਰੋਲ ਕਰ ਸਕਦੇ ਹਾਂ ਜੀ। ਜੇਕਰ ਕੋਈ ਕੁਝ ਕਹਿ ਦਿੰਦਾ ਹੈ ਵੀ ਸਾਡੇ ਮਤਲਬ ਪੇਰੈਂਟਸ ਹੁੰਦੇ ਹਨ ਜਾਂ ਕੋਈ ਸਾਡੇ ਨਾਲ ਦੇ ਹੀ ਸਾਨੂੰ ਕੁਛ ਕਹਿ ਦਿੰਦਾ ਹੈ ਤੇ ਸਾਨੂੰ ਗੁੱਸਾ ਆ ਜਾਂਦਾ ਹੈ ਕਿ ਸਾਨੂੰ ਇਸ ਤਰ੍ਹਾਂ ਕਿਵੇਂ ਬੋਲਿਆ, ਪਰ ਗੁਰਬਾਣੀ ਅਜਿਹਾ ਵਸੀਲਾ ਹੈ ਕਿ ਅਸੀਂ ਆਪਣੇ ਗੁੱਸੇ ਨੂੰ ਵੀ ਕੰਟਰੋਲ ਕਰ ਸਕਦੇ ਹਾਂ ਅਤੇ ਮੈਂ ਇਹ ਕੰਟਰੋਲ ਕੀਤਾ ਹੈ ਕਿ ਜੇਕਰ ਮੈਨੂੰ ਕੋਈ ਕੁਛ ਕਹਿੰਦਾ ਸੀ ਤੇ ਮੈਂ ਨਹੀਂ ਮੈਂ ਆਪਣੇ ਮਨ ਦੇ ਵਿੱਚ ਰੱਖਦੀ ਨਹੀਂ ਨਹੀਂ ਐਵੇਂ ਤਰ੍ਹਾਂ ਨਹੀਂ ਕਰਨਾ ਤੇ ਉਸਨੂੰ ਗੁਰਬਾਣੀ ਨੂੰ ਆਪਣੇ ਧਿਆਨ ਦੇ ਵਿੱਚ ਲਿਆ ਕੇ ਵਾਹਿਗੁਰੂ ਜੀ ਦੇ ਨਾਮ ਨੂੰ ਆਪਣੇ ਨਾਮ ਦੇ ਵਿੱਚ ਲਿਆ ਕੇ ਤੇ ਜੀ ਮੈਂ ਆਪਣੇ ਗੁੱਸੇ ਤੇ ਵੀ ਕੰਟਰੋਲ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸ਼ਨਜੋਤ ਸਿੰਘ, ਜਸ਼ਨਜੋਤ ਕੌਰ ਜੀ ਨੇ ਇੱਕ ਬਹੁਤ ਹੀ ਵਧੀਆ ਗੱਲ ਕਹੀ ਕਿ ਗੁਰਬਾਣੀ ਨੂੰ ਪੜ੍ਹਨ ਦੇ ਨਾਲ ਨਾਲ ਗੁਰਬਾਣੀ ਨੂੰ ਜੀਵਨ ਵਿੱਚ ਲਾਗੂ ਕਰਨਾ ਬਹੁਤ ਜ਼ਰੂਰੀ ਆ। ਸਾਡੇ ਗੁਰੂ ਤਾਂ ਹੀ ਖੁਸ਼ ਹੋਣਗੇ ਜੇ ਅਸੀਂ ਉਹਨਾਂ ਦੇ ਹੁਕਮ ਤੇ ਚੱਲਾਂਗੇ, ਗੁਰਬਾਣੀ ਪੜ੍ਹ ਕੇ ਤੇ ਗੁਰਬਾਣੀ ਨੂੰ ਮੰਨਾਂਗੇ, ਆਪਣੇ ਜੀਵਨ ਵਿੱਚ ਲਾਗੂ ਕਰਾਂਗੇ। ਤੇ ਹੁਣ ਜਿਸ ਤਰ੍ਹਾਂ ਹੁਣ ਅਸੀਂ ਸਾਰੇ ਪੜ੍ਹਦੇ ਹਾਂ, ਤੁਸੀਂ ਸਾਰੇ ਬੱਚੇ ਪੜ੍ਹ ਰਹੇ ਹੋ, ਤਾਂ ਕੋਈ ਆਪਣੇ ਕਿਸੇ ਦਾ ਏਮ ਹੈਗਾ ਲੋਇਰ ਬਣਨਾ, ਇੰਜੀਨੀਅਰ ਬਣਨਾ, ਡਾਕਟਰ ਬਣਨਾ, ਪਰ ਉਹਨਾਂ ਨੂੰ ਪਤਾ ਨਹੀਂ ਵੀ ਉਹਨਾਂ ਨੇ ਅੱਗੇ ਜਾ ਕੇ ਕਿਹੜੇ ਸਟਰੀਮ ਲੈਣੇ ਨੇ, ਕਨਫਿਊਜ਼ਡ ਨੇ। ਇਸੇ ਦੇ ਨਾਲ ਰਿਲੇਟਡ ਸਾਡਾ ਦੂਸਰਾ ਸੈਸ਼ਨ ਹੈਗਾ ਜੋ ਕਿ ਵੀਰ ਜਪਨਜੋਤ ਸਿੰਘ ਜੀ ਲੈਣਗੇ, ਜਿਨ੍ਹਾਂ ਦਾ ਅੱਜ ਦਾ ਵਿਸ਼ਾ ਹੈਗਾ ਕਰੀਅਰ ਗਾਈਡੈਂਸ। ਵੀਰ ਜਪਨਜੋਤ ਸਿੰਘ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਪਣੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸਕਰੀਨ ਸ਼ੇਅਰ ਕਰਾਂ ਜੀ, ਇੱਕ ਮਿੰਟ। ਸੋ ਪਹਿਲਾਂ ਮੈਂ ਆਪਣੀ ਇੰਟਰੋਡਕਸ਼ਨ ਦੇਵਾਂ ਕਿ ਮੇਰਾ ਨਾਮ ਜਪਨਜੋਤ ਸਿੰਘ ਹੈ ਤੇ ਮੈਂ ਸਟੂਡੈਂਟ ਸਿਵਲ ਇੰਜੀਨੀਅਰਿੰਗ ਦਾ ਹਾਂ ਜੀ, ਜੀ ਐਨ ਈ ਕਾਲਜ ਲੁਧਿਆਣਾ, ਤੇ ਮੇਰਾ ਸਮੈਸਟਰ 6 ਚੱਲ ਰਿਹਾ ਇਸ ਟਾਈਮ। ਤੇ ਮੈਂ ਕੋਈ ਕਰੀਅਰ ਗਾਈਡੈਂਸ ਨਹੀਂ ਦੇ ਰਿਹਾ ਅੱਜ। ਮੈਂ ਜਿੱਥੇ ਤੱਕ ਇੱਥੇ ਪਹੁੰਚਿਆ, ਮੇਰੇ ਕੋਲ ਕਾਫੀ ਐਕਸਪੀਰੀਅੰਸਿਸ ਹੈ ਜਾਂ ਮੈਂ ਉਸ ਫੇਸ ਤੋਂ ਲੰਘਿਆ ਹੋਇਆ, ਤੇ ਮੈਂ ਸਿਰਫ ਆਪਣੇ ਐਕਸਪੀਰੀਅੰਸਿਸ ਤੇ ਮੈਂ ਜਿਹੜੀ ਚੀਜ਼ਾਂ ਨਹੀਂ ਕੀਤੀਆਂ ਤੇ ਕਰਨੀਆਂ ਚਾਹੀਦੀਆਂ ਸੀ, ਜਾਂ ਕਿਸੇ ਨੂੰ ਦੇਖ ਕੇ ਕੋਈ ਚੀਜ਼ ਆਪਾਂ ਕਰੀਅਰ ਦੇ ਰਿਲੇਟਿਡ ਉਹ ਚੀਜ਼ ਆਪਾਂ ਡਿਸਕਸ ਕਰਾਂਗੇ। ਤੇ ਪਹਿਲਾਂ ਤਾਂ ਦੇਖੋ ਆਪਣੇ ਕੋਲ ਸਾਰਿਆਂ ਨੂੰ ਲੱਗਦਾ ਕਿ ਆਪਣੀ ਮੇਨ ਆਪਸ਼ਨ ਆਪਾਂ ਬੇਸਿਕਲੀ ਆਫਟਰ 10th ਆਪਾਂ ਸੋਚਦੇ ਹਾਂ ਕਿ ਅੱਗੇ ਅਸੀਂ ਕਰਨਾ ਕੀ ਆ, ਡਾਕਟਰ, ਇੰਜੀਨੀਅਰ, ਲੋਇਰ, ਰਾਈਟ। ਤੇ ਆਪਣੇ ਕੋਲ ਸਾਡੇ ਕੋਲ ਮੇਨ ਆਪਸ਼ਨ ਬਚ ਕੇ ਹੀ ਰਹਿ ਜਾਂਦੀ ਹੈ ਆਰਟ, ਸਾਇੰਸ, ਕਾਮਰਸ। ਆਰਟਸ ਵਿੱਚ ਸਾਡਾ ਹਿਊਮੈਨਿਟੀਜ਼ ਵਿੱਚ ਡਿਫਰੈਂਟ ਫੀਲਡਸ ਆ ਜਾਂਦੇ ਆ, ਮਿਊਜ਼ਿਕ ਆ ਜਾਂਦਾ, ਹੋਮ ਸਾਇੰਸ ਆ ਜਾਂਦਾ, ਸਾਈਕੋਲੋਜੀ ਆ ਜਾਂਦੀ ਆ। ਲੋਇਰ ਅਗਰ ਬਣਨਾ ਤਾਂ ਤੁਸੀਂ ਆਰਟਸ ਫੀਲਡ ਚੂਜ਼ ਕਰ ਸਕਦੇ ਹੋ। ਸਾਇੰਸ ਫੀਲਡ ਸਾਡੀ ਦੋ ਚੀਜ਼ਾਂ, ਸਾਇੰਸ ਫੀਲਡ ਡਿਵਾਈਡਿਡ ਹੈ, ਇੱਕ ਹੈ ਮੈਡੀਕਲ, ਇੱਕ ਹੈ ਨੋਨ ਮੈਡੀਕਲ। ਮੈਡੀਕਲ ਇਜ਼ ਰਿਲੇਟਡ ਵਿਦ ਬਾਇਓਲੋਜੀ ਐਂਡ ਨੋਨ ਮੈਡੀਕਲ ਇਜ਼ ਰਿਲੇਟਡ ਵਿਦ ਮੈਥਸ। ਤੇ ਕਾਮਰਸ ਵਿੱਚ ਸਾਡਾ ਸਾਰਾ ਡਾਟਾ ਹੈਂਡਲਿੰਗ, ਅਕਾਊਂਟਸ, ਇਕਨੋਮਿਕਸ, ਇਹ ਚੀਜ਼ਾਂ ਆ ਜਾਂਦੀਆਂ। ਤੇ ਸਾਨੂੰ ਬਹੁਤ ਕਨਫਿਊਜ਼ਨ ਹੁੰਦੀ ਹੈ ਕਿ ਆਪਾਂ 10th ਤੋਂ ਬਾਅਦ ਕਿਸ ਫੀਲਡ ਨੂੰ, ਕਿਹੜੀ ਫੀਲਡ ਵੱਲ, ਮਤਲਬ ਕਿਹੜੀ ਫੀਲਡ ਚੂਜ਼ ਕਰੀਏ ਤਾਂ ਕਿ ਅਸੀਂ ਡਾਕਟਰ ਬਣ ਸਕੀਏ, ਇੰਜੀਨੀਅਰ ਬਣ ਸਕੀਏ। ਤੇ ਉਹਦੇ ਰਿਲੇਟਡ ਇਹ ਸਾਰਾ ਮੈਂ ਆਪਣੇ ਕੁਐਸਚਨਸ ਨਾਲ ਇਹ ਚੀਜ਼ ਨੂੰ ਰਿਪ੍ਰੈਜੈਂਟ ਕਰੂੰਗਾ। ਫਸਟ ਸਾਡੇ ਕੋਲ ਆ ਜਾਂਦਾ, ਸਾਡੇ ਕੋਲ ਇਹ ਕੁਐਸਚਨਸ ਬਹੁਤ ਨੋਰਮਲੀ ਆਉਂਦੇ ਆ ਕਿ ਆਈ ਐਮ ਡਨ ਵਿਦ ਮਾਈ ਮੈਟ੍ਰਿਕ, ਵਾਟ ਸ਼ੁਡ ਆਈ ਪਰਸਿਊ ਨਾਓ,
एंड सेकंड क्वेश्चन, आई एम गुड एट साइंस एंड मैथ, शैल आई चूज मेडिकल, नॉन मेडिकल और कॉमर्स? ठीक है, अपना पहला क्वेश्चन की है कि मैं 10th पास कर ली है, तो इस तो बाद मैं की करा, अगले केडी फील्ड में जावा, मेरी मैथ्स या साइंस अच्छी है या साड़ी कोई भी सब्जेक्ट अच्छा है, तो मैं मेडिकल लेनी चाहिए, नॉन मेडिकल लेनी चाहिए या कॉमर्स लेनी चाहिए? पहला तो आप सारी फील्ड में समझिए कि अगर असी मेडिकल ले रहे हैं तो साड़े को सब्जेक्ट्स केड़े केड़े आ रहे हैं, केमिस्ट्री, फिजिक्स एंड बायोलॉजी इन मेडिकल। ठीक है, इंग्लिश साड़ा इस टाइम सब्जेक्ट सारे लिए कॉमन होता है हर स्ट्रीम में, तो एक साड़ा सब्जेक्ट होता है जो असं ऑप्शनल चूज कर सकते हैं, जो कि साड़ा बेसिकली एक्स्ट्रा करिकुलर वाल जाता है या साड़ा इंटरस्ट डायरेक्ट करता उस चीज़ में। मेडिकल विच अपनी ऑप्शन सारिया खुलिया होनी ऑप्शनल, ऑप्शनल सब्जेक्ट विच उहदे च आपां मैथ्स भी चूज कर सकते हैं कि अगर असी मेडिकल दे नाल नाल तुहानूं लगता है कि तुहाडी बायोलॉजी ते मैथ्स दोनों स्ट्रोंग है तो तुसीं ऑप्शनल च अपना मैथ्स रख सकते हो। नॉन मेडिकल फील्ड तुहानूं टेक्निकलिटीज वाल ज्यादा लेके जाता है कि तुसीं मैथ्स तुहाडी बहुत ज्यादा स्ट्रोंग है ते तुसीं नॉन मेडिकल फील्ड वाल जाना चाहते हो, बट तुसीं कंफ्यूज हो कई बार हुंदा कि साडी मैथ स्ट्रोंग है, बट सानूं इह चीज़ देखनी पैंदी कि साडी मैथ्स कैलकुलेशन वाली स्ट्रोंग है कि आर्थमैटिक मैथ स्ट्रोंग है साडी। हुण मैथ्स भी साडी दो टाइप्स आ जांदी है कि साडी जिहड़े डिफरेंसीएशन बाकी जिहड़ी मेन कैलकुलेशन होंदी है वो अपनी जिद्दां एडिशन करनी है, सबट्रैक्शन करनी है, मल्टीप्लीकेशन डिवीजन जिहड़ी अपना हुंदा वो अपने कॉमर्स विच ज्यादा आ जाती है कि आप अपनी अपनी डाटा हैंडलिंग अच्छी है तो आप उस चीज़ को कॉमर्स में इंप्लीमेंट कर सकते हैं। बाकी जो कंसैप्ट होंगे परम्यूटेशन कॉम्बीनेशन तुहाडी पिक्टोग्राफी दैन हो गया अपना बायनोमियल्स ये चीज़ा तुसी बाद पढ़ोगे, बट वो चीज़ा थोड़ी नॉन मेडिकल वाली जानी है। हुण आप देखिए कि आप 10th तो बाद साडे कोल ऑप्शन कि खुलिया ने, ये लिखा वॉट कैन यू डू आफ्टर 10th क्लास। ठीक है, सानू लगता है कि साड़े को सिर्फ आही ऑप्शन है साइंस आर्ट्स ह्यूमैनिटीज या बिजनेस कॉमर्स साइंस आर्ट्स कॉमर्स। ठीक है, बट साड़े को होर भी फील्ड्स ने 10th तो बाद। ठीक है, आप की कर सकते हैं 10th तो बाद स्किल ट्रेनिंग कोर्सेज कर सकते हैं, ये ब्लू च दिख रहा है डार्क ब्लू च स्किल ट्रेनिंग कोर्सेज, ये असं की कर सकते हैं एनीमेटर बन सकते हैं, ब्यूटी थेरेपिस्ट बन सकते हैं, हेल्थ केयर असं परस्यू कर सकते हैं, होर साडे कोल की हुंदा ITI सर्टिफिकेट्स जो कि नॉन टेक्निकल भी हुंदे हैं ते कोर्स उन्हां दा कोर्स टेक्निकल भी हुंदा। जिहड़े रेज हैंड आ आपां इस प्रेजेंटेशन तो बाद लवांगे ते आई विल बी आंसरिंग योर क्वेश्चंस। ठीक है, ITI सर्टिफिकेशन जिहड़ी नॉन टेक्निकल है मतलब इहदे अंदर टेक्निकलिटीज बहुत घट हुंदियां, जिद्दां कि बेकर फूड प्रोडक्शन ते स्टिचिंग असीं कह सकदे हां इस टेक्निकलिटीज बहुत घट। नेक्स्ट अपना आ गया टेक्निकल ITI कोर्सेस, राइट, उहदे च आपां की कर सकदे कंप्यूटर हार्डवेयर इलैक्ट्रीशियन, अपने कोल कोर्सेस सिर्फ इन्ने नहीं है, ये सिर्फ एग्जाम्पल्स है कि तुसीं टेक्निकलिटी किहड़े किहड़े कोर्सेस कर सकदे हो। तुसीं मशीन लर्निंग कर सकदे हो, जिद्दां असीं फैक्टरीज च जांदे आ साडे कोल मशीनरी हुंदी है बट सानूं पता नहीं हुंदा ऑपरेट किवें हुंदी आ, उहदे लई साडी सिर्फ डिग्री लैणी जरूरी नहीं, आपां उस चीज़ दा ITI कोर्स कर सकदे हां। उस तों बाद आपां लैफ्ट साइड वल देखिए, लैफ्ट हैंड साइड वल साडे कोल येलो तों ओरेंज विच डिप्लोमा कोर्सेज ने। डिप्लोमा कोर्सेज भी दो टाइप्स हुंदे आ, एक हो गए वोकेशनल ट्रेनिंग कोर्सेज ते उस तों बाद हो गए इंजीनियरिंग कोर्सेज। हुण वोकेशनल एक वोकेशनल ट्रेनिंग कोर्सेज साडे ग्राफिक्स एंड मल्टीमीडिया आ जांदा, राइट, ग्राफिक्स मल्टीमीडिया तुहाडे ओ क्रिएटिविटी वल जांदा तां उहनूं वोकेशनल कोर्सेज कह सकदे। ते जिहड़े इंजीनियरिंग कोर्सेज हुंदे आ जिहड़ी तुहाडी इंजीनियरिंग दी ब्रांचेस हुंदियां उहदे रिलेटेड हुंदे आ, तुसीं अगर प्लान कर रहे हो कि मैं प्लस टू तों बाद मैं इंजीनियरिंग वल जाणा, राइट, तुसीं इंजीनियरिंग वल जाना ते तुसीं सिविल इंजीनियरिंग करनी है, इलैक्ट्रिकल करनी है, कंप्यूटर साइंस करनी है, मकैनिकल करनी है, उहदे रिलेटेड डिप्लोमा कोर्सेज भी हुंदे ने। इहदे लई एक एग्जाम हुंदा है JET, JET एग्जाम इज फॉर डिप्लोमा, सारे नोट कर लो JET एग्जाम हुंदा है जो कि डिप्लोमा वाल हुंदा है। उहदे च की हुंदा कि तुसीं अगर सोच रहे हो कि मैं सिविल इंजीनियरिंग करनी है तो तुहाडे कोल पहलां ही उहदी प्रायर नॉलेज होएगी, तुहाडे कोल पहलां ही नॉलेज होएगी उहदी कि मैं डिप्लोमा च की चीज़ कर सकदा, उहदे लई तुहानूं प्लस वन प्लस टू नहीं परस्यू करनी पएगी। ठीक है, अपनी प्लस वन प्लस टू 2 ईयर्स हुंदी है, उहदे आपां डिप्लोमा कोर्सेज जदों असीं परस्यू करदे हां 3 ईयर कोर्सेज हुंदे आ, सारे डिप्लोमा कोर्सेज नॉर्मली 3 ईयर हुंदे इंजीनियरिंग कोर्सेज। उहदा तुहाडा बेनीफिट की हुंदा है वो असीं अगली स्लाइड्स पढ़ांगे,
पहला चीज असि अगे आ देखिए कि वट यू शुड डू, थानू सारी चीजा सिलेक्ट करने तो पहला तुसी की करना है, पहला तो तुसी अपने स्ट्रेंथ ते वीकनेस नोटिस नोट डाउन कर लेनी है, ठीक है, कि स्ट्रेंथ एंड वीकनेस इन्ना इदा नहीं कि तुसी रनिंग ज्यादा तेज कर लेंगे हो या तुसी खाना अच्छा बना लेंगे हो, ओदा नहीं, मैं कह रहा कि जिदा तुसी स्ट्रेंथ एंड वीकनेस थोड़ी एजुकेशन दी, कि तुसी मैथ्स अच्छे हो, पंजाबी नहीं अच्छे, थोड़ी लैंग्वेजेस अच्छी नहीं है, ठीक है, थोड़ी फिजिक्स अच्छी है, थानू बायोलॉजी इंटरेस्ट है बट थानू केमिस्ट्री इंटरेस्ट है, केमिस्ट्री भी दो टाइप्स होनी है, थानू कई चैप्टर अच्छे लगने हैं कई नहीं अच्छे लगते, सो वो चीज भी नोट डाउन करो, नोट डाउन वॉट डिस्ट्रैक्ट्स यू द मोस्ट, थानू केड़ी चीज सब तो ज्यादा डिस्ट्रैक्ट कर रही है, कई बार होंगे कि सानू टीवी बहुत डिस्ट्रैक्ट करता, साडा फोन बहुत डिस्ट्रैक्ट करता, ठीक है, या साडे फ्रेंड्स बहुत डिस्ट्रैक्ट करते हैं सानू, वो चीज अपन नोट डाउन कर लेनी है कि थानू डिस्ट्रैक्ट केड़ी चीज कर, नोट डाउन बेस्ट आवर्स ऑफ योर प्रोडक्टिविटी, अपने बेस्ट आवर्स प्रोडक्टिविटी ते अपन नोट डाउन कर लेने कि तुसी जो पढ़न लगते हो सब तो ज्यादा मन पढ़न केड़े घंटिया च लगता है, कई शाम च अच्छा लगता है पढ़न च, कई सवेरे सवेरे उठ के बड़ा अच्छी तरह पढ़ लेने, कई रात तक जाग के पढ़ते हैं, तुसी अपना बेस्ट दसना कि तुसी जो पढ़ रहे हो थानू बेस्ट किदे विच फील हो रहा कि मैं ए वाले घंटिया च अगर मैं पढ़ता तो मैं सब तो ज्यादा गेन करता, ठीक है। नैक्सट की है, नोट डाउन द थिंग्स दैट यू एस्पायर टू डू, जे तुसी डॉक्टर बनना चाहते हो या तुसी कुछ राइटर बनना चाहते हो तो तुसी वो चीज नोट डाउन करो कि मैं की बनना चाहना, तुसी एस्पायर की करना चाहते हो। लास्ट थिंग की है, नोट डाउन योर विश लिस्ट, विश लिस्ट की है थोड़ी सेकेंडरी चीज है, प्राइमरी चीज की है कि तुसी एस्पिरेशन की है, थोड़ा गोल की है कि तुसी की चीज बनना चाहते हो, जो तुसी वो चीज बन जाओगे तो थोड़ी वो विश लिस्ट अपने आप फुलफिल होंगी शुरू हो जाएगी, तुसी अपनी विश लिस्ट बना लो कि मैं इतने घूमना चाहना, मैं माउंट एवरेस्ट से चढ़ना चाहना, मैं ए वाली कंट्री जाना चाहता, मैं इतने एजुकेशन करना चाहना, मैं बीच से जाना चाहता, मैं स्काई डाइविंग करना चाहता, ठीक है, मैं समाज की सेवा करना चाहता, ठीक है, ये चीजा थोड़ी एस्पिरेशन तो बाद आ गई, छोटी छोटी चीज भी उन्होंने नोट डाउन करिए, आप हर चीज नोट डाउन करिए कि मैं अब जी चीज करनी है वो चीज भी नोट डाउन करिए, कल मैं ये चीज अचीव करनी है, कल मैं साइकिलिंग 10 किलोमीटर करनी है, मैं उन्होंने नोट डाउन करा, जे मैं उन्होंने कर लेना तो मैं उन्होंने टिक करूंगा, राइट। आप नैक्सट स्लाइड वाल जाने, हाउ टू चूज योर स्ट्रीम्स, आप हम स्ट्रीम्स किमें चूज करिए, आप बहुत बारी देखा हुआ कि असी कोई चीज करते हैं ना, कोई भी आप सबजैक्ट असी लईए करन दे तीन तरीके हो सकते हैं, कि तुसी अगर मान लो मैं मैथ्स विच अच्छा, राइट, मैं मैथ्स बहुत अच्छी तरह कर लैंदा कि मैनू अगर कोई सॉल्व क्वेश्चन दिंदे आ मैं बड़ी ईजीली सॉल्व कर रहा, मैं अपनी अगर गल दसा कि मैनू थिंग्स दैट मेक यू हैप्पी, मैनू केड़ी चीज ज्यादा खुश कर रही है, मैं उन्होंने कहूंगा कि मैनू हाँ स्पोर्ट्स ज्यादा खुश कर रहा है, या मैं कहूंगा कि मैनू ड्रॉइंग करना ज्यादा खुश कर रहा है, ठीक है। तो कई चीजा इदा दी हुंदी है कि थिंग्स दैट कैन फेच यू मनी, मतलब जेड़ी चीज थानू बिजनेस परस्पेक्टिव तो डायरेक्ट कर सकती है, जेड़ी चीज थानू पैसे लेके आ सकती है, जे तुसी बच्चे नू पढ़ा सकते हो तो थानू पैसे लेके आ रहे हैं, ठीक है। जे तुसी अच्छे राइटर हो, राइटिंग अच्छी कर रहे हो, थानू वो चीज अगर पैसे लेके आ रही है तो थोड़ी वो चीज है जो थानू मनी या थोड़े फाइनेंस नू फुलफिल कर सकती है। सो आप स्ट्रीम्स किवें चूज करनी है, आपू इना तिना चीजा का एक मिक्सचर लभना पैना कि ये तीन चीज मैनू किस चीज विच अच्छिया अच्छी तरह आंदियां ने, मैनू वो चीज लभनी पैनी है जिदे च मैं अच्छा भी हाँ, जो चीज मैं जल्दी भी कर लैंदा, जिहड़ी चीज मैनू खुश करती है, कि मैनू मान लो कि मैं अपनी राइटिंग है, मैं राइटिंग बहुत अच्छा, हुण राइटिंग मैनू खुश भी करती है तो राइटिंग मैनू मनी भी फैच कर रही है। मैं परसनली कंटेंट राइटर हाँ, मैं ब्लॉग्स लिखता कंपनीज लई, तो मैं उहदे लई उहदे विच अच्छा, मैनू लिखना बहुत अच्छा लगता, मैनू वो चीज खुश कर रही है, तो मैनू पैसे भी कमा के दे रही है। हुण ए मेरे लिए मतलब इन्ने पैसे नहीं कमा के दे रही, बट वो चीज ने स्टार्ट करता तो मैं उस चीज विच अच्छा हाँ। तो अपन इदा ही हर किसी अपनी तीनों चीजा का मिक्सचर लभना पैना है तो साड़ी स्ट्रीम चूज होएगी, राइट। आप हम नैक्सट स्लाइड वाल चलीए, अपने को मेजर टू ऑप्शन की रहनी है टेंथ तो बाद, ओनली फॉर पीसीएम स्टूडेंट दस रहे हैं कि जिन्होंने फिजिक्स केमिस्ट्री मैथ्स चूज करनी है, राइट, या तुसी मतलब मेनली ये चीज है, ये चीज सारे इंप्लीमेंट हो जाती है। एग्जाम्पल मैं पीसीएम स्टूडेंट्स लिए दिता कि जेडे
फिजिक्स केमिस्ट्री मैथ्स वाल अगे जाना चाहना हूँ राइट अपने को पोस्ट मैट्रिक मतलब 10+1+1+2 ते डिप्लोमा आईटीआई हुण इहदे तिन्नां दे मैं फायदे दस्से होए आ तुसीं किहड़े फायदे वाल हुण दोनों चीजा ने फायदे भी होंगे नुकसान भी होंगे हूँ जेड़ा फायदा ओदा ओदा नुकसान है जेड़ा फायदा डिप्लोमा दा वो पोस्ट मैट्रिक का नुकसान है राइट हूँ जो असीं +1+2 करांगे साढ़े बेसिक्स बहुत स्ट्रोंग हो जाएंगे बेसिक स्ट्रोंग किवें कि तुहानू जिहड़ी चीज थ्यूरीज होंदियां ते तुहाडे डेरीवेशन होंदियां वह तुहानू पोस्ट मैट्रिक +1+2 च कराइया जांदियां डिप्लोमा आईटीआई च नहीं कराइया जांदियां इह चीज ਤੁਹਾਨੂੰ ਸੈਕਿੰਡ ਚੀਜ਼ ਕੀ ਅੱਛਾ ਹੋਏਗਾ ਕਿ ਤੁਹਾਡੇ ਸਕੂਲ ਦਾ ਐਕਸਪੋਜ਼ਰ ਮਿਲੇਗਾ ਤੁਹਾਨੂੰ ਸਕੂਲ ਲਾਈਫ ਅਗਰ ਤੁਸੀਂ ਇੰਜੋਏ ਕਰਨਾ ਚਾਹੁੰਦੇ ਹੋ ਤੁਹਾਨੂੰ ਸਕੂਲ ਲਾਈਫ ਅੱਛੀ ਲੱਗਦੀ ਹੈ ਤੇ ਤੁਹਾਨੂੰ ਲੱਗਦਾ ਕਿ ਮੈਂ ਇਹਦੇ ਵਿੱਚ ਗਰੋ ਕਰ ਰਿਹਾ ਤੇ ਤੁਹਾਨੂੰ ਸਕੂਲ ਦਾ ਐਕਸਪੋਜ਼ਰ ਜ਼ਰੂਰ ਮਿਲੇਗਾ ਥਰਡ ਚੀਜ਼ ਤੁਹਾਨੂੰ ਡਿਸਿਪਲਿਨ ਟਾਈਮ ਮਿਲੇਗਾ ਹੁਣ ਡਿਪਲੋਮਾ ਆਈਟੀਆਈ ਕਾਲਜਿਸ ਚ ਹੁੰਦੇ ਆ ਮੇਨਲੀ ਠੀਕ ਹੈ ਤੇ ਕਾਲਜ ਦਾ ਇਨਵਾਇਰਮੈਂਟ ਤੇ ਸਕੂਲ ਦਾ ਇਨਵਾਇਰਮੈਂਟ ਬਹੁਤ ਡਿਫਰੈਂਟ ਹੁੰਦਾ ਤੁਹਾਨੂੰ ਫਰੀਡਮ ਜ਼ਿਆਦਾ ਹੁੰਦੀ ਹੈ ਤੁਹਾਨੂੰ ਕਲਾਸਿਸ ਅਟੈਂਡ ਕਰਨ ਤੇ ਤੁਹਾਡੇ ਬੰਦਿਸ਼ ਨਹੀਂ ਹੁੰਦੀ ਇੰਨੀ ਜ਼ਿਆਦਾ ਤੁਸੀਂ ਕੋਈ ਕਲਾਸ ਲਗਾ ਸਕਦੇ ਹੋ ਕੋਈ ਚੀਜ਼ ਨਹੀਂ ਲਗਾ ਸਕਦੇ ਬਟ ਆਪਣੇ ਸਕੂਲ ਚ ਕੀ ਹੁੰਦਾ ਡਿਸਿਪਲਿਨ ਟਾਈਮ ਟੇਬਲ ਹੁੰਦਾ ਯੂ ਨੀਡ ਟੂ ਅਟੈਂਡ ਆਲ ਦ ਕਲਾਸਿਸ ਦੇਰ ਇਜ਼ ਨੋ ਵੇ ਆਊਟ ਦੈਟ ਯੂ ਕਾਂਟ ਅਟੈਂਡ ਦ ਕਲਾਸਿਸ ਰਾਈਟ ਸੋ ਇਹ ਚੀਜ਼ ਤਿੰਨ ਪੋਸਟ ਮੈਟ੍ਰਿਕ ਚ ਹੋ ਗਈਆਂ ਹੁਣ ਡਿਪਲੋਮਾ ਚ ਕੀ ਹੈ ਸਾਡੀ ਪ੍ਰੈਕਟੀਕਲ ਨੌਲੇਜ ਇਨਕਰੀਜ਼ ਹੋਏਗੀ ਡਿਪਲੋਮਾ ਆਈਟੀਆਈ ਤੁਸੀਂ ਸਰਵਿਸ ਕਰਦੇ ਹੋ ਤੁਸੀਂ ਮਸ਼ੀਨਰੀ ਚ ਵਰਕ ਕਰਦੇ ਹੋ ਤੁਸੀਂ ਇੰਡਸਟਰੀਅਲ ਏਰੀਆ ਚ ਜਾਂਦੇ ਹੋ ਤੁਹਾਨੂੰ ਜਿੱਦਾਂ ਤੁਸੀਂ ਡਿਪਲੋਮਾ ਕਿਸੇ ਵੋਕੇਸ਼ਨਲ ਟ੍ਰੇਨਿੰਗ ਦਾ ਵੀ ਕਰ ਰਹੇ ਹੋ ਫੂਡ ਦਾ ਡਿਪਲੋਮਾ ਕਰ ਰਹੇ ਹੋ ਪੋਸਟ ਮੈਟ੍ਰਿਕ ਚ ਅਗਰ ਤੁਸੀਂ ਆਰਟਸ ਉਸ ਚੀਜ਼ ਦੀ ਲਓਗੇ ਤੁਹਾਨੂੰ ਉਸ ਚੀਜ਼ ਦੀ ਥਿਊਰੀ ਦੱਸੀ ਜਾਏਗੀ ਕਿ ਇਹ ਚੀਜ਼ ਹੋਣੀ ਕਿਵੇਂ ਤੁਹਾਨੂੰ ਰਾਈਟਿੰਗ ਦੱਸਿਆ ਜਾਏਗਾ ਬਟ ਡਿਪਲੋਮਾ ਆਈਟੀਆਈ ਤੁਹਾਨੂੰ ਉਹ ਚੀਜ਼ ਕਰਾਈ ਜਾਏਗੀ ਸੈਕਿੰਡ ਚੀਜ਼ ਕੀ ਹੈ ਤੁਹਾਨੂੰ ਐਕਸਪੀਰੀਅੰਸ ਆ ਜਾਂਦਾ ਪ੍ਰੋਜੈਕਟ ਮੈਨੇਜਮੈਂਟ ਐਂਡ ਲੀਡਰਸ਼ਿਪ ਹੁਣ ਪ੍ਰੋਜੈਕਟ ਮੈਨੇਜਮੈਂਟ ਤੇ ਲੀਡਰਸ਼ਿਪ ਹੈ ਕੀ ਹੁਣ ਅਸੀਂ ਕਰੀਏ ਕਿ ਕੋਈ ਮਾਲ ਕੰਸਟਰਕਟ ਹੋ ਰਿਹਾ ਠੀਕ ਹੈ ਹੁਣ ਮਾਲ ਕੰਸਟਰਕਟ ਕੀ ਹੈ ਉਹ ਇੱਕ ਪ੍ਰੋਜੈਕਟ ਹੈ ਸਾਨੂੰ ਕਲਾਸ ਵਿੱਚ ਪ੍ਰੋਜੈਕਟ ਮਿਲਦੇ ਆ ਉਹ ਵੱਡਾ ਪ੍ਰੋਜੈਕਟ ਹੈ ਇੱਕ ਸਾਡਾ ਕਿ ਅਸੀਂ ਮਾਲ ਕੰਸਟਰਕਟ ਕਰ ਰਹੇ ਹਾਂ ਹੁਣ ਉਹ ਚੀਜ਼ ਨੂੰ ਮੈਨੇਜ ਕਰਨਾ ਸਾਡੇ ਵਿੱਚ ਉਹ ਐਕਸਪੀਰੀਅੰਸ ਆ ਜਾਂਦਾ ਕਿ ਤੁਹਾਨੂੰ ਪ੍ਰੋਜੈਕਟਸ ਦਿੱਤੇ ਜਾਂਦੇ ਆ ਕਿ ਤੁਸੀਂ ਇੱਕ ਸਾਈਕਲ ਤਿਆਰ ਕਰਨਾ ਸਾਈਕਲ ਇੱਦਾਂ ਦਾ ਤਿਆਰ ਕਰਨਾ ਕਿ ਤੁਹਾਨੂੰ ਪੈਡਲ ਵੀ ਘੱਟ ਮਾਰਨਾ ਪਵੇ ਲਾਈਟ ਵੇਟ ਹੋਵੇ ਕੰਫਰਟੇਬਲ ਹੋਵੇ ਸਾਈਕਲ ਤੇ ਉਹਦੇ ਲਈ ਤੁਹਾਡੀ ਟੀਮ ਵਰਕ ਕਰਦੀ ਹੈ ਜੇ ਤੁਸੀਂ ਡਿਪਲੋਮਾ ਵਿੱਚ ਜਾਓਗੇ ਤੁਹਾਨੂੰ ਉਸ ਚੀਜ਼ ਦਾ ਐਕਸਪੋਜ਼ਰ ਮਿਲਦਾ ਕਿ ਤੁਸੀਂ ਪ੍ਰੋਜੈਕਟ ਨੂੰ ਮੈਨੇਜ ਕਿਵੇਂ ਕਰ ਸਕਦੇ ਹੋ ਤੁਸੀਂ ਅੱਛੇ ਲੀਡਰ ਕਿਵੇਂ ਬਣ ਸਕਦੇ ਹੋ ਠੀਕ ਹੈ ਤੇ ਉਸ ਤੋਂ ਬਾਅਦ ਜਿਹੜੀ ਚੀਜ਼ ਥਰਡ ਚੀਜ਼ ਹੈ ਕਿ ਇਹ ਤੁਹਾਡੀ ਕਾਲਜ ਦੇ ਜਿਹੜੇ ਕਨਸੈਪਟਸ ਹੁੰਦੇ ਆ ਨਾ ਉਹ ਤੁਸੀਂ ਅੰਡਰਸਟੈਂਡ ਬੜੀ ਈਜ਼ੀਲੀ ਕਰ ਲੈਂਦੇ ਹੋ ਕਿ ਜਦੋਂ ਤੁਸੀਂ ਕਾਲਜ ਜਾਂਦੇ ਹੋ ਕਾਲਜ ਹਾਫ ਤੋਂ ਵੀ ਜ਼ਿਆਦਾ ਤੁਹਾਡੀ ਪ੍ਰੈਕਟੀਕਲ ਨੌਲੇਜ ਕਾਊਂਟ ਹੁੰਦੀ ਹੈ ਜਦੋਂ ਤੁਹਾਡੀ ਕੰਪਨੀਜ਼ ਤੁਸੀਂ ਕੰਪਨੀਜ਼ ਵੱਲ ਵੀ ਜਾਂਦੇ ਹੋ ਤੁਹਾਡੇ ਇੰਟਰਵਿਊਜ਼ ਹੁੰਦੇ ਆ ਤਾਂ ਵੀ ਤੁਹਾਡੀ ਜਿਹੜੀ ਨੌਲੇਜ ਹੈ ਉਹ ਪ੍ਰੈਕਟੀਕਲ ਜ਼ਿਆਦਾ ਕਾਊਂਟ ਹੁੰਦੀ ਹੈ ਤੇ ਉਹ ਸਾਡੀ ਕਾਲਜ ਕਦੋਂ ਕਿੱਦਾਂ ਮਿਲਦੀ ਹੈ ਡਿਪਲੋਮਾ ਵਿੱਚ ਬਟ ਕਾਲਜਿਸ ਵਿੱਚ ਮੈਥਸ ਕੰਪਲਸਰੀ ਹੁੰਦੀ ਹੈ ਸੈਕਿੰਡ ਈਅਰ ਤੱਕ ਅਗਰ ਤੁਸੀਂ ਕਿਹੜੀ ਵੀ ਸਟ੍ਰੀਮ ਚੂਜ਼ ਕਰ ਰਹੇ ਹੋ ਸੈਕਿੰਡ ਈਅਰ ਤੱਕ ਤੁਹਾਡੀ ਮੈਥਸ ਕੰਪਲਸਰੀ ਹੈ ਤੇ ਅਗਰ ਉਸ ਚੀਜ਼ ਨੂੰ ਤੁਸੀਂ ਸਟਰੋਂਗ ਕਰਨਾ ਤੇ ਤੁਹਾਨੂੰ ਪੋਸਟ ਮੈਟ੍ਰਿਕ ਹੀ ਕਰਨੀ ਪਏਗੀ ਨਹੀਂ ਤਾਂ ਤੁਹਾਨੂੰ ਕਨਸੈਪਟ ਬਹੁਤ ਬਹੁਤ ਘੱਟ ਆਉਣਗੇ ਉਸ ਚੀਜ਼ ਦੇ ਡਿਫਰੈਂਸੀਏਸ਼ਨ ਇੰਟੀਗ੍ਰੇਸ਼ਨ ਏਦਾਂ ਦੇ ਕਨਸੈਪਟ ਬਹੁਤ ਬਹੁਤ ਤੁਹਾਨੂੰ ਟਾਈਮ ਲੱਗੇਗਾ ਇਹ ਚੀਜ਼ ਅੰਡਰਸਟੈਂਡ ਕਰਨ ਆਪਾਂ ਨੈਕਸਟ ਵੱਲ ਚਲਦੇ ਹਾਂ ਹਾਊ ਮੱਚ ਇੰਪੋਰਟੈਂਟ ਆਰ ਐਕਸਟਰਾ ਕਰੀਕੁਲਰ ਐਕਟੀਵਿਟੀਜ਼ ਹੁਣ ਆਪਾਂ ਪੋਸਟ ਮੈਟ੍ਰਿਕ ਦੀ ਗੱਲ ਤਾਂ ਕਰ ਰਹੀ ਕਿ ਅਸੀਂ ਸਟ੍ਰੀਮ ਚੂਜ਼ ਕਰ ਰਹੇ ਹਾਂ ਬਟ ਉਹਦੇ ਨਾਲ ਨਾਲ ਸਾਡੀ ਜਿਹੜੀ ਐਕਸਟਰਾ ਐਕਟੀਵਿਟੀਜ਼ ਆ ਉਹ ਕਿੱਦਾਂ ਸਾਡੇ ਨੂੰ ਬੈਨੀਫਿਟ ਕਰ ਰਹੀ ਹੈ ਹੁਣ ਕੋਈ ਬੰਦਾ ਸਪੋਰਟਸ ਅੱਛਾ ਹੈ ਕ੍ਰਿਕਟਰ ਬਣਨਾ ਚਾਹੁੰਦਾ ਫੁੱਟਬਾਲਰ ਬਣਨਾ ਚਾਹੁੰਦਾ ਉਹਦੀ ਕਰੀਅਰ ਆਪਸ਼ਨ ਬਣ ਸਕਦੀ ਹੈ ਹੁਣ ਇਹ ਚੀਜ਼ ਤੁਹਾਡੇ ਸਿਲੇਬਸ ਵਿੱਚ ਨਹੀਂ ਹੁੰਦੀ ਆ ਮਤਲਬ ਐਕਸਟਰਾ ਕਰੀਕੁਲਰ ਚ ਹੁੰਦੀ ਆ ਤੁਹਾਡੇ ਮੇਨ ਸਿਲੇਬਸ ਚ ਨਹੀਂ ਹੁੰਦੀ ਆ 10 ਤੋਂ ਬਾਅਦ ਪਲੱਸ 2 ਤੁਸੀਂ ਫੁੱਟਬਾਲ ਨਹੀਂ ਚੂਜ਼ ਕਰ ਸਕਦੇ ਡਾਇਰੈਕਟ ਬਟ ਅਗਰ ਤੁਸੀਂ ਐਕਸਟਰਾ ਕਰੀਕੁਲਰ ਚ ਅੱਛੇ ਹੋ ਤੁਸੀਂ ਕ੍ਰਿਕਟ ਅੱਛਾ ਖੇਡਦੇ ਹੋ ਜਾਂ ਤੁਸੀਂ ਸਿੰਗਿੰਗ ਅੱਛੀ ਕਰਦੇ ਹੋ ਤੁਸੀਂ ਡਾਂਸ ਅੱਛਾ ਕਰਦੇ ਹੋ ਤੁਸੀਂ ਗੀਤ ਅੱਛੇ ਗਾਉਂਦੇ ਹੋ ਤੁਸੀਂ ਸ਼ਬਦ ਅੱਛਾ ਗਾਉਂਦੇ ਹੋ ਉਹ ਤੁਹਾਡੀ ਕਰੀਅਰ ਆਪਸ਼ਨ ਬਣ ਸਕਦੀ ਹੈ ਸੈਕਿੰਡ ਕੀ ਹੈ ਕੈਨ ਹੈਲਪ ਇਨ ਓਵਰਆਲ ਪਰਸਨੈਲਿਟੀ ਡਿਵੈਲਪਮੈਂਟ ਓਵਰਆਲ ਪਰਸਨੈਲਿਟੀ ਡਿਵੈਲਪਮੈਂਟ ਕਿੱਦਾਂ ਕਿ ਤੁਸੀਂ ਅਗਰ ਕੋਈ ਚੀਜ਼ ਚੂਜ਼ ਕਰਦੇ ਹੋ ਆਪਣਾ ਸਕੂਲ ਲਾਈਫ ਐਕਸਟਰਾ ਕਰੀਕੁਲਰ ਤੇ ਤੁਹਾਨੂੰ ਉਹ ਡਿਫਰੈਂਟ ਡਿਫਰੈਂਟ ਫੀਲਡ ਵਿੱਚ ਲੈ ਕੇ ਜਾਏਗਾ ਤੁਹਾਡੇ ਕੰਪੀਟੀਸ਼ਨ ਹੋਣਗੇ ਤੁਸੀਂ ਨਵੇਂ ਬੱਚਿਆਂ ਨਾਲ ਮਿਲੋਗੇ ਉਸੀ ਫੀਲਡ ਦੇ ਬੱਚਿਆਂ ਨਾਲ ਮਿਲੋਗੇ ਤੁਹਾਡੇ ਮਾਈਂਡਸ ਇੱਕ ਦੂਜੇ ਨਾਲ ਬ੍ਰੇਨਸਟੋਰਮ ਕਰਨਗੇ ਬ੍ਰੇਨਸਟੋਰਮ ਮਤਲਬ ਕਿ ਤੁਸੀਂ ਇੱਕ ਦੂਜੇ ਨਾਲ ਆਪਣੇ ਥੋਟ ਸ਼ੇਅਰ ਕਰੋਗੇ ਉਸ ਚੀਜ਼ ਬਾਰੇ ਸੋਚੋਗੇ ਤੁਹਾਡੀ ਉਹਦੇ ਨਾਲ ਕੀ ਹੋਗਾ ਤੁਹਾਡੀ ਪਰਸਨੈਲਿਟੀ ਡਿਵੈਲਪਮੈਂਟ ਹੋਏਗੀ ਤੁਸੀਂ ਅੱਛੀ ਤਰ੍ਹਾਂ ਬੋਲ ਪਾਓਗੇ ਤੁਸੀਂ ਸਮਝ ਪਾਓਗੇ ਕਿ ਕਿਹੜੇ ਸਿਚੁਏਸ਼ਨ ਵਿੱਚ ਕਿਹੜਾ ਡਿਸੀਜਨ ਮੈਨੂੰ ਲੈਣਾ ਚਾਹੀਦਾ
पॉइंट की है हेल्प यू मेक बैटर कनेक्शंस। हुण बैटर कनेक्शंस दा मतलब की है कि तुसी स्कूल च तां साडे फ्रेंड्स हुंदे आ, सानू टीचर्स जानदे हुंदे आ, बट सानू स्कूल तो बाहर कौन जाना, कि दूसरे स्कूल्स नू पता कि ये बच्चा एग्जिस्ट करता है कि नहीं करता। ਉਹ ਤੁਹਾਡੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਲੈ ਕੇ ਜਾਂਦੀ ਹੈ ਜਦੋਂ ਤੁਸੀਂ ਡੈਕਲੇਮੇਸ਼ਨ ਚ ਪਾਰਟਿਸਿਪੇਟ ਕਰਦੇ ਹੋ, ਸਪੋਰਟ ਪਾਰਟਿਸਿਪੇਟ ਕਰਦੇ ਹੋ ਕਿ ਪਤਾ ਲੱਗਦਾ ਤੁਸੀਂ ਅੱਛਾ ਪਰਫਾਰਮ ਕਰੋ ਤੇ ਹਾਂ ਇਹ ਵਾਲਾ ਬੱਚਾ ਇਹ ਵਾਲੇ ਸਕੂਲ ਹੈ ਤੇ ਅੱਛਾ ਪਰਫਾਰਮ ਕਰਦਾ, ਠੀਕ ਹੈ। ਉਹਦੇ ਨਾਲ ਕੀ ਹੋਏਗਾ, ਹੈਲਪ ਯੂ ਸਟੈਂਡ ਆਊਟ ਅਮੰਗਸਟ ਅਦਰਸ। ਉਹ ਤੁਹਾਨੂੰ ਕਿੱਦਾਂ ਹੈਲਪ ਕਰੇਗਾ ਕਿ ਤੁਸੀਂ ਹੋਰਾਂ ਨਾਲੋਂ ਵੱਖਰੇ ਦਿਖੋਗੇ। ਲਾਸਟ ਚੀਜ਼ ਕੀ ਹੈ, ਹੈਲਪ ਯੂ ਪਾਸਿੰਗ ਇੰਟਰਵਿਊਜ਼ ਐਂਡ ਗਿਵਸ ਯੂ ਐਨ ਅਪਰ ਹੈਂਡ। मतलब तुहाडी की होएगा कि तुसी इंटरव्यूज की हुंदा मेनली कि तुहाडा जिहड़ी सब्जेक्ट है उस बारे तां पुछिया जांदा जरूर, कि मैं जिद्दां सिविल इंजीनियरिंग कर रहा, मैनूं सिविल इंजीनियरिंग बारे पुछिया जाएगा कि तुसी सर्वे च की पढ़िया, तुसी रोड कंस्ट्रक्शन च की पढ़िया, तुसी हाईवे च की पढ़िया। बट उह चीज़ सारिया ने पढ़ी हुई है, जिहड़े उस चीज़ नूं परस्यू कर रहे हो सारिया ने पढ़ी, जिद्दां तुसी टेंथ कीती है। हुण मैथ्स साइंस तो सारे ने पढ़ी है, सारे पढ़ के आए, बट तुसी एक्स्ट्रा एक्स्ट्रा की कीता, वो चीज तुहाडी एक्स्ट्रा करिकुलर एक्टिविटीज करेगी, कि तुसी प्रोजेक्ट मैनेजमेंट कीती हुई है, तुसी अपने स्कूल नू अपने कॉलेज नू रिप्रेजेंट कीता हुआ अलग अलग विच अलग अलग कॉम्पीटिशन विच, ठीक है। तुसी केड़े लेवल तक गए हुए हो उस चीज वाल, तुसी शब्द गायन किया हुआ, तुसी लैक्चर दिते हुए हैं, ਤੁਸੀਂ ਵਾਰਤਾਲਾਪ ਕੀਤੀ ਹੋਈ ਹੈ, ਇਹ ਚੀਜ਼ਾਂ ਤੁਹਾਡੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਆ ਜਾਂਦੀਆਂ। ਇੰਪੋਰਟੈਂਟ ਟਿਪਸ ਵਾਈਲ ਗੋਇੰਗ ਥਰੂ ਯੋਰ ਕਰੀਅਰ, ਮੇਨਲੀ ਟਿਪਸ ਕੀ ਹੈ ਤੁਹਾਡੀ ਕਰੀਅਰ, ਜਦੋਂ ਆਪਾਂ ਕਰੀਅਰ ਚੂਜ਼ ਕਰਦੇ ਹਾਂ, ਕਿ ਆਪਾਂ ਜਦੋਂ ਕਰੀਅਰ ਚੂਜ਼ ਕਰਨਾ, ਫਾਈਂਡ ਯੋਰ ਇੰਟਰਸਟ ਐਂਡ ਰਿਵੋਲਵ ਅਰਾਊਂਡ ਦ ਥਿੰਗਸ ਰਿਲੇਟਡ ਟੂ ਇਟ। ਇਹਦਾ ਮਤਲਬ ਹੈ ਕਿ ਤੁਸੀਂ ਆਪਣਾ ਇੰਟਰਸਟ ਫਾਈਂਡ ਕਰਨਾ, ਇੰਟਰਸਟ ਕਿਵੇਂ, ਕਿ ਤੁਹਾਨੂੰ ਲੱਗਦਾ ਕਿ ਜਿੱਦਾਂ ਮੈਂ ਪਹਿਲਾਂ ਦੱਸਿਆ ਸੀਗਾ ਕਿ ਤਿੰਨ ਆਪਸ਼ਨ ਜਿਹੜੀ ਤੁਹਾਨੂੰ ਲੱਗਦੀ ਹੈ, ਕਿ ਮੈਂ ਉਹਦੇ 'ਚ ਅੱਛਾ ਵੀ ਹਾਂ, ਮੈਂ ਉਹ ਚੀਜ਼ ਖੁਸ਼ ਹੋ ਕੇ ਕਰਾਂਗਾ ਵੀ, ਅਤੇ ਉਹ ਚੀਜ਼ ਮੈਨੂੰ ਪੈਸੇ ਵੀ ਦੇ ਸਕਦੀ ਹੈ, ਅੱਗੇ ਫਾਈਨੈਂਸਿਸ ਮੇਰੇ ਫੁਲਫਿਲ ਕਰ ਸਕਦੀ ਹੈ, ਅਤੇ ਉਹ ਇੰਟਰਸਟ ਏਰੀਆ ਅਸੀਂ ਲੱਭ ਲੈਣਾ। ਫਿਰ ਕੀ ਕਰਨਾ, ਅਸੀਂ ਸਿਰਫ ਉਹਦੇ ਦੁਆਲੇ ਹੀ ਘੁੰਮਣਾ, ਅਸੀਂ ਉਹਦੀ ਰਿਲੇਟਡ ਚੀਜ਼ਾਂ ਹੀ ਫਾਈਂਡ ਕਰਨੀਆਂ, ਠੀਕ ਹੈ। ਹੁਣ ਕਿਸੇ ਨੂੰ ਮਿਊਜ਼ਿਕ ਅੱਛਾ ਲੱਗਦਾ, ਮਿਊਜ਼ਿਕ ਅੱਛਾ ਲੱਗਦਾ, ਮਿਊਜ਼ਿਕ ਦੇ ਇੰਸਟਰੂਮੈਂਟਸ ਫਾਈਂਡ ਕਰਨੇ ਆ ਆਪਾਂ, ਮਿਊਜ਼ਿਕ ਦੇ ਇੰਸਟਰੂਮੈਂਟ ਸਿੱਖੇ ਕਿੱਥੇ ਜਾ ਸਕਦੇ ਹਾਂ, ਕਿਸੇ ਨੂੰ ਗਿਟਾਰ ਪਸੰਦ ਹੈ, ਕਿਸੇ ਨੂੰ ਹਾਰਮੋਨੀਅਮ ਪਸੰਦ ਹੈ, ਦੂਸਰਿਆਂ ਜਿਹੜੇ ਜਿਹੜੇ ਗਿਟਾਰ ਵਜਾਉਂਦੇ ਆ ਉਹਨਾਂ ਬਾਰੇ ਪੜ੍ਹੀਏ, ਉਹਨਾਂ ਦਾ ਗਿਟਾਰ ਸੁਣੀਏ, ਠੀਕ ਹੈ। ਉਹ ਜਿਹੜਾ ਇੰਸਟਰੂਮੈਂਟ ਵਜਾਉਂਦੇ ਆ ਉਹ ਚੀਜ਼ ਸੁਣੇ, ਉਹਨਾਂ ਦੀ ਵੋਕਲ ਸੁਣੀ ਅਸੀਂ, ਠੀਕ ਹੈ। ਸੈਕਿੰਡ ਚੀਜ਼ ਕੀ ਹੈ, ਗੈਦਰ ਐਜ ਮਚ ਆਫ ਇਨਫੋਰਮੇਸ਼ਨ ਐਜ ਯੂ ਕੈਨ ਅਬਾਊਟ ਯੋਰ ਏਰੀਆਜ਼ ਆਫ ਇੰਟਰਸਟ। ਹੁਣ ਜਿਵੇਂ ਕੋਈ ਚੀਜ਼ ਤੁਸੀਂ, ਆਪਾਂ ਟੈਂਥ ਤੋਂ ਬਾਅਦ ਅਸੀਂ ਕਰੀਅਰ ਆਪਸ਼ਨਸ ਆਪਾਂ ਦੇਖੀਏ ਕਿ ਮੈਡੀਕਲ ਨੋਨ ਮੈਡੀਕਲ ਤੋਂ ਬਾਅਦ ਅਸੀਂ ਡਾਕਟਰ ਬਣਨਾ, ਇੰਜੀਨੀਅਰ ਬਣਨਾ ਜਾਂ ਜੋ ਵੀ ਬਣਨਾ, ਠੀਕ ਹੈ। ਅਸੀਂ ਉਹ ਏਰੀਆ ਆਫ ਇੰਟਰਸਟ ਆਪਣਾ ਡਿਸਾਈਡ ਕਰ ਲਿਆ, ਠੀਕ ਹੈ। ਉਸ ਤੋਂ ਬਾਅਦ ਉਹਦੇ ਬਾਰੇ ਇਨਫੋਰਮੇਸ਼ਨ ਇਕੱਠੀ ਕਰੀਏ ਅਸੀਂ, ਕਿਉਂਕਿ ਉਸ ਬਾਰੇ ਇਨਫੋਰਮੇਸ਼ਨ ਐਂਡਲੈਸ ਹੈ, ਇੰਟਰਨੈਟ ਦੇ ਉੱਤੇ ਐਂਡਲੈਸ ਇਨਫੋਰਮੇਸ਼ਨ ਹੈ ਉਸ ਏਰੀਆ ਬਾਰੇ, ਕੋਈ ਵੀ ਸਪੈਸੀਫਿਕ ਏਰੀਆ ਹੋ ਜਾਏ। ਹੁਣ ਮੈਂ ਕਹਾਂ ਕਿ ਮੈਨੂੰ ਇਨਫੋਰਮੇਸ਼ਨ ਚਾਹੀਦੀ ਹੈ ਡਾਂਸ ਬਾਰੇ ਇਨਫੋਰਮੇਸ਼ਨ ਚਾਹੀਦੀ ਹੈ, ਠੀਕ ਹੈ। ਤੇ ਅਸੀਂ ਕੀ ਕਰਾਂਗੇ ਕਿ ਡਾਂਸ ਦੀ ਅਸੀਂ ਟ੍ਰੇਨਿੰਗਸ ਦੇਖਾਂਗੇ ਕਿ ਬੈਸਟ ਡਾਂਸ ਕਿੱਥੇ ਹੁੰਦਾ, ਬੈਸਟ ਕਲਾਸਿਸ ਕਿੱਥੇ ਹੈ, ਬੈਸਟ ਡਾਂਸਰਸ ਕਿਹੜੇ ਹੈ, ਜਾਂ ਅਸੀਂ ਕਹੀਏ ਕਿ ਬੈਸਟ ਆਪਾਂ ਅਗਰ ਹਾਰਮੋਨੀਅਮ ਵੱਲ ਜਾਣਾ, ਮਤਲਬ ਮਿਊਜ਼ਿਕ ਵੱਲ ਜਾਣਾ, ਤੇ ਹਾਰਮੋਨੀਅਮ ਪਲੇਅਰ ਕਿਹੜੇ ਹੈ, ਅਸੀਂ ਆਪਣੇ ਦਰਬਾਰ ਸਾਹਿਬ ਦੇ ਕੀਰਤਨੀਆਂ ਤੋਂ ਵੀ ਆਪਣਾ ਪ੍ਰੇਰਿਤ ਹੋ ਸਕਦੇ ਹਾਂ ਕਿ ਕਿਹੜੇ ਉਹਨਾਂ ਦੇ ਰਾਗੀ ਜੀ ਆ, ਉਹਨਾਂ ਤੋਂ ਕਿਹੜੇ ਕਿਹੜੇ ਅੱਛਾ ਗਾਉਂਦੇ ਆ, ਉਹਨਾਂ ਨੂੰ ਅਸੀਂ ਫੋਲੋ ਕਰੀਏ, ਉਹਨਾਂ ਤੋਂ ਇੰਸਪੀਰੇਸ਼ਨ ਲਈਏ ਅਸੀਂ, ਹੈ ਨਾ। ਥਰਡ ਕੀ ਹੈ, ਰਾਈਟ ਡਾਊਨ ਯੋਰ ਗੋਲਸ ਐਂਡ ਟਾਰਗੇਟਸ ਈਵਨ ਸਮਾਲ ਵਨਸ। ਹੁਣ ਤੁਹਾਡੇ ਗੋਲਸ ਜਾਂ ਟਾਰਗੇਟਸ ਹੈ, ਵਾਟ ਆਰ ਗੋਲਸ ਐਂਡ ਟਾਰਗੇਟਸ। ਗੋਲਸ ਹੁੰਦੇ ਆ ਤੁਹਾਡੇ ਕਿ ਤੁਸੀਂ ਫਾਈਨਲੀ ਬਣਨਾ ਕੀ ਚਾਹੁੰਦੇ ਹੋ, ਤੁਹਾਡਾ ਲਾਸਟ ਸਟੈਪ ਕੀ ਹੈ। ਟਾਰਗੇਟਸ ਕੀ ਹੈ, ਤੁਹਾਡੇ ਮਾਈਲ ਸਟੋਨਸ, ਕਿ ਤੁਹਾਨੂੰ ਗੋਲ ਵੱਲ ਜਿਹੜੇ ਲੈ ਕੇ ਜਾ ਰਿਹਾ, ਕਿ ਮੈਂ ਹੁਣ ਮੈਂ ਲੈਟਸ ਸੇ ਮੇਰਾ ਗੋਲ ਹੈ ਇੰਜੀਨੀਅਰ ਬਣਨਾ, ਤੇ ਮੇਰੇ ਲਈ ਉਹਦੇ ਮਾਈਲ ਸਟੋਨਸ ਕੀ ਹੈ, ਮੈਂ ਟੈਂਥ ਵਿੱਚ ਅੱਛੇ ਨੰਬਰ ਲਵਾਂ, ਮੈਂ ਪਲੱਸ ਟੂ 'ਚ ਅੱਛੇ ਨੰਬਰ ਲਵਾਂ, ਮੈਂ ਸਕਿੱਲਸ ਲਵਾਂ ਹੋਰ, ਮੇਰੇ ਕੋਲ ਪ੍ਰੈਕਟੀਕਲ ਨੌਲੇਜ ਅੱਛੀ ਹੋਵੇ, ਮੈਂ ਇਹ ਕੁਛ ਕੰਪੀਟੀਸ਼ਨ ਵਿੱਚ ਪਾਰਟੀਸਿਪੇਟ ਕਰਾਂ, ਠੀਕ ਹੈ। ਉਹ ਮੇਰੇ ਟਾਰਗੇਟਸ ਹੋ ਗਏ, ਤੇ ਜਿਹੜੇ ਟਾਰਗੇਟਸ ਹੈ ਗੋਲਸ ਹੈ ਉਹ ਛੋਟੇ ਛੋਟੇ ਲਿਖਣੇ, ਆਪਣੇ ਦਿਨ ਦੇ ਛੋਟੇ ਛੋਟੇ ਗੋਲਸ ਬਣਾਓ, ਕਿ ਅੱਜ ਮੈਂ ਆਪਣਾ ਰੂਮ ਸਾਫ਼ ਕਰਨਾ,
ਤੇ ਆਪਣੇ ਉਹ ਰਾਈਟ ਕਰੀ ਆਪਾਂ ਕਿ ਹਾਂ ਅੱਜ ਮੈਂ ਰੂਮ ਸਾਫ਼ ਕਰਨਾ ਤੁਹਾਨੂੰ ਲਿਖੀਏ ਕਿ ਹਾਂ ਅੱਜ ਮੈਂ ਰੂਮ ਜਦੋਂ ਤੱਕ ਸਾਫ਼ ਨਹੀਂ ਕਰੂੰਗਾ ਤੇ ਉਹ ਚੀਜ਼ ਮੇਰੀ ਕੱਟ ਨਹੀਂ ਹੋਏਗੀ ਆਪਾਂ ਉਹ ਚੀਜ਼ਾਂ ਕੱਟ ਕਰਨੀ ਆ ਜਿਹੜੀ ਚੀਜ਼ ਆਪਾਂ ਕਰਨੀਆਂ ਨੇ ਠੀਕ ਹੈ ਤੇ ਮੈਂ ਅਗਰ ਤੁਹਾਡੇ ਐਗਜ਼ਾਮ ਹੈ ਤੁਸੀਂ ਐਗਜ਼ਾਮ ਦੀ ਪ੍ਰਿਪਰੇਸ਼ਨ ਕਰਨੀ ਹੈ ਤੇ ਤੁਸੀਂ ਚੈਪਟਰਸ ਦੇ ਟਾਰਗੇਟਸ ਬਣਾ ਲਓ ਕਿ ਅੱਜ ਮੈਂ ਦੋ ਚੈਪਟਰਸ ਕਰਨੇ ਤੇ ਮੈਂ ਉਹਨੂੰ ਲਿਖ ਲਵਾਂ ਰਾਈਟ ਫੋਰ ਗੋਇੰਗ ਆਊਟ ਆਫ ਦ ਬਾਕਸ ਬੋਕਸ ਟੂ ਆਪਟ ਫੋਰ ਅ ਕਰੀਅਰ read blogs anecdotes and books of various achievers that opted for it hun ida matlab ki hai ke tusi agar career le rahe ho jehdi normal bande nahi lende out of the box hai har koi choose nahi karda ke oh singer bane har koi choose nahi karda sportsman bane har koi choose nahi karda matlab non med matlab doctor engineer to ilawa lawyers to ilawa apa koi out of the box agar career choose karna ਆਪਾਂ ਰਾਈਟਰ ਬਣਨਾ ਜਾਂ ਅਸੀਂ ਗ੍ਰਾਫਿਕ ਡਿਜ਼ਾਈਨਰ ਬਣਨਾ ਅਸੀਂ ਹੋਰ ਵੀਡੀਓ ਐਡੀਟਰ ਬਣਨਾ ਰਾਈਟ ਕੈਮਰਾਮੈਨ ਬਣਨਾ ਫੋਟੋਗ੍ਰਾਫਰ ਬਣਨਾ ਤਾਂ ਆਪਾਂ ਉਹ ਚੀਜ਼ ਦੇ ਬਲੌਗਸ ਰੀਡ ਕਰੀਏ ਐਨੇਕਡੋਟਸ ਮਤਲਬ ਐਕਸਪੀਰੀਅੰਸਿਸ ਕਿ ਤੁਸੀਂ ਉਹ ਲਾਈਫ ਐਕਸਪੀਰੀਅੰਸਿਸ ਤੁਸੀਂ ਪੜ੍ਹੋ ਬੁੱਕਸ ਪੜ੍ਹੋ ਕਿਹਦੇ ਪੜ੍ਹੋ ਜਿਨ੍ਹਾਂ ਨੇ ਉਹ ਕਰੀਅਰ ਚੂਜ਼ ਕੀਤਾ ਹੁਣ ਤੁਸੀਂ ਸਿੰਗਰ ਬਣਨਾ ਚਾਹੁੰਦੇ ਹੋ ਤੁਸੀਂ ਕੀ ਕਰੋਗੇ ਉਹਦੇ ਲਈ ਤੁਸੀਂ ਬਲੌਗਸ ਪੜੋਗੇ ਐਨੇਕਡੋਟਸ ਪੜੋਗੇ ਬੁੱਕਸ ਪੜੋਗੇ ਕਿਹਦੀਆਂ ਜਿਹੜੇ ਉਹ ਸਿੰਗਰ ਬਣ ਚੁੱਕੇ ਹੈ ਉਹਨਾਂ ਨੇ ਆਪਣੇ ਲਾਈਫ ਐਕਸਪੀਰੀਅੰਸ ਉਸ ਬੁੱਕਸ ਬਲੌਗਸ ਵਿੱਚ ਸ਼ੇਅਰ ਕੀਤੇ ਹੋਣਗੇ ਉਹਨਾਂ ਨੂੰ ਕਿਹੜੀ ਕਿਹੜੀ ਡਿਫੀਕਲਟੀਜ਼ ਫੇਸ ਹੋਈਆਂ ਉਹਨਾਂ ਨੂੰ ਕਿਹੜੀ ਕਿਹੜੀ ਚੀਜ਼ਾਂ ਚੋਂ ਲੰਘਣਾ ਪਿਆ ਉਹਨਾਂ ਨੇ ਕੀ ਕਿਹੜੇ ਕਿਹੜੇ ਟੀਚਰਸ ਕੋਲ ਗਏ ਕਿਵੇਂ ਕਿਵੇਂ ਉਹਨਾਂ ਨੇ ਸਿੱਖਿਆਵਾਂ ਲਿੱਤੀਆਂ ਠੀਕ ਹੈ ਉਹਨਾਂ ਨੇ ਸਕੂਲ ਦੇ ਲਾਈਫ ਦੇ ਐਕਸਪੀਰੀਅੰਸਿਸ ਉਹ ਚੀਜ਼ ਤੁਹਾਨੂੰ ਉਹ ਚੀਜ਼ ਤੁਹਾਡਾ ਮਾਇੰਡ ਖੋਲ ਦਿੰਦੀ ਹੈ ਲਾਸਟ ਕੀ ਹੈ ਫੋਰ ਸਟਾਰਟਿੰਗ ਅ ਨਿਊ ਵੈਂਚਰ ਫੋਰ ਸਟਾਰਟਿੰਗ ਅ ਵੈਂਚਰ ਲੁੱਕ ਫੋਰ ਦ ਐਬਸੈਂਟਸ ਐਂਡ ਵੋਇਡਸ ਐਬਸੈਂਟਸ ਹੋ ਗਏ ਜਿਹੜੇ ਗਾਇਬ ਹੈ ਵੋਇਡਸ ਹੋ ਗਏ ਜਿਹੜੇ ਗੈਪਸ ਹੈ ਵੋਇਡਸ ਮਤਲਬ ਕਿ ਛੋਟੀ ਛੋਟੀ ਜਗ੍ਹਾਵਾਂ ਹੁਣ ਸਟਾਰਟਿੰਗ ਅ ਵੈਂਚਰ ਮਤਲਬ ਕਿ ਕੋਈ ਨਵੀਂ ਚੀਜ਼ ਆਪਾਂ ਸਟਾਰਟ ਕਰਨੀ ਹੈ ਜਿੱਦਾਂ ਕਿ ਆਪਾਂ ਕੋਈ ਸ਼ੋਪ ਹੀ ਖੋਲਣੀ ਹੈ ਸ਼ੋਪ ਖੋਲਣੀ ਹੈ ਜਾਂ ਕੋਈ ਅਸੀਂ ਕਰੀਅਰ ਚੂਜ਼ ਕਰਨਾ ਆਪਣਾ ਕੋਈ ਸ਼ੂਜ਼ ਦਾ ਜਾਂ ਕੋਈ ਸ਼ੂ ਸ਼ੋਪ ਖੋਲਣੀ ਹੈ ਜਾਂ ਕੋਈ ਸ਼ੇਕ ਦੀ ਸ਼ੋਪ ਖੋਲਣੀ ਹੈ ਫੂਡ ਰਿਲੇਟਡ ਸ਼ੋਪ ਖੋਲਣੀ ਹੈ ਗਾਰਮੈਂਟਸ ਦੀ ਸ਼ੋਪ ਖੋਲਣੀ ਹੈ ਕੋਈ ਵੀ ਚੀਜ਼ ਵੈਂਚਰ ਸਟਾਰਟ ਕਰਨਾ ਤੁਸੀਂ ਨਵੀਂ ਚੀਜ਼ ਸਟਾਰਟ ਕਰਨੀ ਹੈ ਤੇ ਤੁਸੀਂ ਕੀ ਕਰਨਾ ਤੁਸੀਂ ਐਬਸੈਂਟ ਤੇ ਵੋਇਡ ਦੇਖਣੇ ਹੈ ਕਿ ਜਿਹੜੀ ਚੀਜ਼ ਹੈ ਹੀ ਨਹੀਂ ਜਾਂ ਜਿਹੜੀ ਚੀਜ਼ ਗੈਪ ਫਿਲ ਕਰ ਰਹੀ ਹੈ ਉਹਦਾ ਹੁਣ ਤੁਸੀਂ ਦੇਖੋ ਕਿ ਆਪਾਂ ਲੁਧਿਆਣਾ ਦਾ ਦੇਖ ਲਈਏ ਲੋਕ ਕੀ ਕਹਿੰਦੇ ਲੁਧਿਆਣਾ 'ਚ ਅੱਛੀ ਕੌਫੀ ਨਹੀਂ ਮਿਲਦੀ ਰਾਈਟ ਆਪਾਂ ਅੱਛੀ ਕੌਫੀ ਪ੍ਰੋਵਾਈਡ ਕਰੀਏ ਆਪਾਂ ਸੋਚੀਏ ਕਿ ਹਾਂ ਲੁਧਿਆਣਾ 'ਚ ਅੱਛੀ ਕੌਫੀ ਨਹੀਂ ਮਿਲਦੀ ਤੇ ਮੈਂ ਪ੍ਰੋਵਾਈਡ ਕਰੂੰਗਾ ਅੱਛੀ ਕੌਫੀ ਹੁਣ ਅਸੀਂ ਕਹੀਏ ਲੁਧਿਆਣਾ 'ਚ ਅੱਛੀ ਐਜੂਕੇਸ਼ਨ ਨਹੀਂ ਮਿਲਦੀ ਅੱਛੇ ਪੋਲੀਟੀਸ਼ੀਅਨ ਨਹੀਂ ਹੈ ਅਸੀਂ ਉਹ ਚੀਜ਼ ਪ੍ਰੋਵਾਈਡ ਕਰੀਏ ਕਿ ਅਸੀਂ ਅੱਛੇ ਟੀਚਰਸ ਪ੍ਰੋਵਾਈਡ ਕਰੀਏ ਅੱਛੇ ਪੋਲੀਟੀਸ਼ੀਅਨ ਪ੍ਰੋਵਾਈਡ ਕਰੀਏ ਉਸ ਚੀਜ਼ ਨੂੰ ਕੰਪਿਊਟਰ ਸੈਂਟਰ ਅੱਛੇ ਨਹੀਂ ਅਸੀਂ ਅੱਛੇ ਕੰਪਿਊਟਰ ਸੈਂਟਰ ਤਿਆਰ ਕਰੀਏ ਅੱਛੇ ਅੱਛੇ ਅਸੀਂ ਬੰਦੇ ਲੱਭੀਏ ਜੋ ਕਿ ਕੰਪਿਊਟਰ ਸੈਂਟਰ ਚਲਾ ਸਕਦੇ ਹਾਂ ਵੋਇਡਸ ਹੋ ਗਏ ਕਿ ਤੁਸੀਂ ਗੈਪਸ ਫਿਲ ਕਰੋ ਕਿਸੇ ਚੀਜ਼ ਦੇ ਗੈਪਸ ਕਿਵੇਂ ਫਿਲ ਕਰੋ ਕਿ ਆਪਾਂ ਦੇਖਦੇ ਹਾਂ ਲੋਕੀ ਫਿਟਨੈਸ ਵਾਸਤੇ ਜਿਮ ਜਾਂਦੇ ਆ ਹੁਣ ਜਿਮ ਵਾਸਤੇ ਡਾਇਟ ਵੀ ਹੁੰਦੀ ਆ ਆਪਾਂ ਨੂੰ ਡਾਇਟ ਲੈਣੀ ਬਹੁਤ ਜ਼ਰੂਰੀ ਆ ਤੇ ਆਪਾਂ ਦੇਖਦੇ ਹਾਂ ਕਿ ਜਿਮ ਦੇ ਕੋਲ ਅੱਛੀ ਡਾਇਟ ਨਹੀਂ ਮਿਲਦੀ ਹੈ ਆਪਾਂ ਉਹ ਚੀਜ਼ ਪ੍ਰੋਵਾਈਡ ਕਰੀਏ ਅੱਛੀ ਡਾਇਟ ਪ੍ਰੋਵਾਈਡ ਕਰੀਏ ਠੀਕ ਹੈ ਆਪਾਂ ਅਗਰ ਕਿਸੇ ਸਪੋਰਟਸ ਵਾਲੀ ਅਕੈਡਮੀ ਵੱਲ ਜਾਂਦੇ ਹਾਂ ਉੱਥੇ ਅਸੀਂ ਅੱਛੀ ਡਾਇਟ ਪ੍ਰੋਵਾਈਡ ਕਰ ਸਕਦੇ ਹਾਂ ਠੀਕ ਹੈ ਜਿਹੜੇ ਸਿੰਗਰਸ ਹੁੰਦੇ ਆ ਉਹਨਾਂ ਨੂੰ ਡੇਲੀ ਕੁਝ ਗਰਮ ਸੂਪ ਪੀਣ ਦੀ ਲੋੜ ਹੁੰਦੀ ਹੈ ਜਾਂ ਕੁਛ ਮਤਲਬ ਉਹਨਾਂ ਨੂੰ ਗਲਾ ਆਪਣਾ ਠੀਕ ਰੱਖਣ ਦੀ ਲੋੜ ਹੁੰਦੀ ਹੈ ਠੀਕ ਹੈ ਆਪਾਂ ਉਹ ਚੀਜ਼ ਪ੍ਰੋਵਾਈਡ ਕਰੀਏ ਉਸ ਜਗ੍ਹਾ ਤੇ ਜਿੱਥੇ ਸਿੰਗਿੰਗ ਇੰਸਟੀਟਿਊਸ਼ਨਸ ਨੇ ਰਾਈਟ ਲਾਸਟ ਚੀਜ਼ ਕੀ ਹੈ ਆਪਣੀ ਵਾਟ ਆਰ ਅਦਰ ਟੈਸਟ ਦੈਟ ਯੂ ਕੈਨ ਆਪਟ ਫੋਰ ਥਰੂ ਆਊਟ ਯੋਰ ਕਰੀਅਰ ਆਪਣੇ ਟੈਸਟ ਕਿਹੜੇ ਹੈ ਜਿਹੜੇ ਅਸੀਂ ਲੈ ਸਕਦੇ ਹਾਂ 10+1+2 ਵੇਲੇ ਅਸੀਂ ਜਿਹਦੀ ਤਿਆਰੀ ਕਰ ਸਕਦੇ ਹਾਂ ਜਾਂ ਜਿਹੜੇ ਟੈਸਟ ਨੋਰਮਲੀ ਹੁੰਦੇ ਹੈ ਰਾਈਟ ਫਸਟ ਟੈਸਟ ਹੈ NDA ਦੈਟ ਇਜ਼ ਨੈਸ਼ਨਲ ਡਿਫੈਂਸ ਅਕੈਡਮੀ ਡਿਫੈਂਸ ਅਕੈਡਮੀ ਹੋ ਗਿਆ NDA ਐਗਜ਼ਾਮ ਕੰਡਕਟਡ ਬਾਈ UPSC ਫੋਰ ਐਡਮਿਸ਼ਨ ਟੂ ਆਰਮੀ ਨੇਵੀ ਐਂਡ ਏਅਰ ਫੋਰਸ ਵਿੰਗਸ ਆਫ ਦੀ NDA ਦਿਸ ਐਗਜ਼ਾਮ ਇਜ਼ ਅ ਗੇਟਵੇ ਫੋਰ ਕੈਂਡੀਡੇਟਸ ਲੁਕਿੰਗ ਫੋਰਵਰਡ ਟੂ ਜੁਆਇਨ ਡਿਫੈਂਸ ਫੋਰਸਿਸ ਇੰਕਲੂਡਿੰਗ ਆਰਮੀ ਨੇਵੀ ਐਂਡ ਏਅਰ ਫੋਰਸਿਸ ਹੁਣ ਬਟ ਇਹਦੇ ਚ ਉਹ ਕੀ ਹੈ ਪਾਸ ਕਲਾਸ 12th ਔਰ ਇਕੁਇਵਲੈਂਟ ਐਗਜ਼ਾਮੀਨੇਸ਼ਨ ਵਿਦ ਫਿਜ਼ਿਕਸ ਐਂਡ ਮੈਥਮੈਟਿਕਸ NDA ਦੀ ਇਹ ਰਿਕੁਆਇਰਮੈਂਟਸ ਹੁੰਦੀਆਂ ਕਿ ਤੁਸੀਂ ਅਗਰ ਆਰਮੀ ਨੇਵੀ ਜਾਂ ਏਅਰਫੋਰਸ ਵੱਲ ਜਾਣਾ ਚਾਹੁੰਦੇ ਹੋ ਤੁਸੀਂ ਪਾਸ ਕੀਤੀ ਹੋਣੀ ਚਾਹੀਦੀ ਹੈ 12th
ये इक्विवेलेंट एग्जामिनेशन जिद्दां कि आईटीआई डिप्लोमा विद फिजिक्स एंड मैथ्स, मतलब तुहाडे कोल किसी भी मतलब तुसीं डिप्लोमा लै रहे हो उहदे विच वी तुहाडे कोल एक सब्जेक्ट फिजिक्स एक सब्जेक्ट मैथमैटिक्स होना चाहिए जो कि हुंदा इंजीनियरिंग विच। ते प्लस वन प्लस टू च वी क्लास 12th अगर जदों पास करदे तुहाडे कोल फिजिक्स या मैथ्स होनी चाहिए है। तुसीं अगर मैडिकल भी कर रहे हो तो एनडीए देना चाहते हो तुसीं मैथ्स नाल ऑप्ट कर सकते हो, राइट। नेक्स्ट है साडे कोल NTSE, that is National Talent Search Examination. This is a scholarship exam conducted by National Council of Educational Research and Training, NCRT. जिधर NCRT की बुक्स होनी है, वो वाली काउंसिल ट्रेनिंग रिसर्च ये वाला एग्जामिनेशन करानी है। एक इस वास्ते होता है फॉर आइडेंटिफाइंग टैलेंटेड स्टूडेंट्स हु वांट टू परस्यू हायर एजुकेशन इन साइंस एंड सोशल स्टडीज स्ट्रीम्स, मतलब मेनली मैथ साइंस या तुहाडी कॉमर्स या आर्ट्स, मतलब मेनली जिहड़ी चार फील्ड साडी कॉमन हुंदी है उसदे वास्ते स्कॉलरशिप हुंदी है कि तुहाडी प्लस वन प्लस टू फ्री हो जाती है। द एग्जाम इज कंडक्टेड फॉर स्टूडेंट स्टडिंग इन क्लास 10। हुण जिहड़े क्लास 10 दे स्टूडेंट्स आ उह जरूर सर्च करनगे, उस तों छल्ले वाले स्टूडेंट्स 8 9th वाले उह जरूर सर्च करनगे NTSE एग्जाम असीं दे किवें सकदे आ, प्रिपरेशन वास्ते कि चीज जरूरी होंगी है। बहुत बेसिक एग्जामीनेशन हुंदा इहदे च तुहाडे सबजैक्ट्स आंदे 10th क्लास तक ही, ते नाल नाल तुहाडी एप्टीट्यूड टेस्ट एप्टीट्यूड असी डिस्कस करांगे अगली स्लाइड्स विच। नेक्स्ट एग्जाम है तुहाडा ओलंपियाड, ए आई होप सो तुहाडे उहदे विच हुंदा होणा है तुहाडे स्कूल विच ओलंपियाड एग्जामिनेशन। ओलंपियाड एग्जाम और ओलंपियाड्स आर द मीन्स ऑफ फॉर स्टूडेंट्स टू कंपीट विद अदर स्टूडेंट्स ऑन अ सिमिलर एजुकेशन लेवल, मतलब ओलंपियाड जिहड़े हुंदे आ तुहाडे क्लास वाइज हुंदे आ, ए नहीं कि तुसीं 9th क्लास दा बच्चा 12th नाल दे रहे, ए चीज़ नहीं है। ओलंपियाड एग्जाम है तुहाडे क्लास वाइज हुंदे आ ते ओ तुहाडे एजुकेशन लेवल नूं टेस्ट करदे आ सेम लेवल दे सारिआं दे। सच एग्जाम्स प्रमोट द लर्निंग ऑफ स्किल्स इन सब्जेक्ट्स लाइक मैथमेटिक्स साइंस कंप्यूटर टेक्नोलॉजी और इंग्लिश लैंग्वेज अमंग स्टूडेंट्स, मतलब ये जिहड़े सब्जेक्ट्स है ये चीज तुहाडी मेनली टेस्ट हुंदी है, ठीक है। हुण इस टाइम मेरे हिसाब नाल कंप्यूटर तो बाद IT भी आ गया है ते एप्टीट्यूड GK भी आ गया है ओलंपियाड का जो कि तुसी टेस्ट दे सकते हो। इहदा फायदा यह है कि तुसी अगर किसी स्पेसिफिक सब्जेक्ट मतलब कोई सिंगल सब्जेक्ट विच अच्छे हो तो तुसी चाहते हो कि मैं उस सब्जेक्ट वास्ते जाणिया जावां या उस सब्जेक्ट नूं ही अगे परस्यू करां, जिदा तुसी इंग्लिश अच्छे हो तुसी चाहते हो मैं इंग्लिश विच ही जावां तो तुसी ओलंपियाड एग्जाम देके तुसी दस सकते हो कि हाँ मैं इंग्लिश एग्जाम विच अच्छा ते मैं इस क्लास दे सारे लैवल इस क्लास दे स्टूडेंट्स भावे जिहड़े स्कूल च है जिहड़े स्टेट च है जिहड़ी सिटी च है मैं उहनां तों अगे खड़ सकदा उहनां तों अगे लैवल विच मैं जा सकदा, राइट। नैक्सट स्लाइड हुण है वॉट एक्सट्रा यू कैन डू दैट कैन प्रूव टू बी बेनीफिशियल इन एवरी करियर। हुण असीं हर करियर वल देख लईए, वैदर इट इज़ अ लॉयर, इट इज़ होटल मैनेजमेंट, इट इज़ साइकोलॉजी, इट इज़ करियर गाइडेंस, इट इज़ स्पोर्ट्स, जो भी होवे आ चीज़ां साडी हर चीज़ विच बेनीफिशियल होणगियां ही होणगियां, चाहे तुसीं जो मर्जी कर लो ये चीज़ां तुहानूं आनियां ही चाहीदियां। फर्स्ट चीज़ की है लर्न हाउ टू मेनटेन रिकॉर्ड विद वेरियस गूगल सॉफ्टवेयर। अजकल तुसीं सुनिया होएगा गूगल फॉर्म्स हुंदे आ, गूगल डॉक्स हुंदे आ, गूगल शीट्स हुंदी आ, ते गूगल प्रेजेंटेशन भी होंगे, राइट। हुण असीं ये चीज़ां दे रिकॉर्ड कैसे मेनटेन करते हैं, गूगल फॉर्म ते गूगल शीट्स दे थ्रू असीं रिकॉर्ड मेनटेन करते हैं। रिकॉर्ड्स कैसे कि तुसीं किसी कंपनी विच काम कर रहे हो तुहानूं हर चीज़ का डाटा मेनटेन करना पैंदा, नेम ऑफ स्टूडेंट, तुसीं टीचिंग फील्ड चो तां वी तुहानूं मार्क्स मेनटेन करने पैंदे आ, राइट। आपां नूं मेनटेन रिकॉर्ड मेनटेन आपां गूगल सॉफ्टवेयर तों सिखीए, गूगल सॉफ्टवेयर दी प्रॉपर गाइडेंस हुंदी है कि उह पूरा ट्यूटोरियल दिंदे आ कि हाँ इहनूं चलाया किवें जांदा, ते इट इज़ वेरी ईजी टू यूज, ठीक है। सैकेंड चीज़ है लर्न हाउ टू प्रजेंट थिंग्स, फैच अदर ऑप्शन दैन PPT, प्रजेंट मतलब प्रजेंटेन देनी, तो असी अच्छी प्रजेंटेन किमें दे सकते हैं, असी वो चीज़ा लभीए, सिर्फ पावर पॉइंट प्रजेंटेन ही नहीं है साढ़े को प्रजेंटेन देन। हूँ इंटरनेट पर बहुत सारी चीज़ा आ गई जिन्हें आप प्रजेंटेन दे सकते हैं, आप नॉर्मल वीडियोज़ ना प्रजेंटेन दे सकते हैं, असी सॉफ्टवेयर अलग आ गए पावर पॉइंट तो मिलते जुलते जिदे आप प्रजेंटेन दे सकते हैं, असी डायग्राम के थ्रू प्रेजेंटेशन दे सकते हैं, असी मॉडल्स खड़े कर सकते हैं जिन्हें प्रेजेंटेशन दे सकते हैं, ठीक है। हुण की लर्न सम बेसिक वर्कशॉप्स लाइक इलैक्ट्रिकल कारपेंटरी ब्लैकस्मिथ वेल्डिंग एंड स्टिचिंग, इहदा मतलब की है कि तुहाडी वर्कशॉप
ਤੁਹਾਨੂੰ ਬੇਸਿਕ ਚੀਜ਼ਾਂ ਇਹ ਆਉਂਦੀਆਂ ਹੋਣ, ਇਲੈਕਟ੍ਰੀਕਲ ਦਾ ਕੰਮ ਆਉਂਦਾ ਹੋਵੇ ਕਿ ਤੁਹਾਡੇ ਘਰ 'ਚ ਟਿਊਬਲਾਈਟ ਖਰਾਬ ਹੋ ਜਾਏ, ਠੀਕ ਹੈ, ਤੁਸੀਂ ਘੱਟੋ ਘੱਟ ਤੁਹਾਨੂੰ ਇਲੈਕਟ੍ਰੀਸ਼ੀਅਨ ਬੁਲਾਉਣਾ ਨਾ ਪਵੇ, ਤੁਸੀਂ ਆਪ ਠੀਕ ਕਰ ਲਓ, ਤੁਸੀਂ ਆਪ ਟਿਊਬਲਾਈਟ ਇੰਸਟਾਲ ਕਰ ਲਓ, ਤੁਸੀਂ ਪੱਖਾ ਆਪ ਲਾ ਲਓ, ਕੋਈ ਸਵਿੱਚ ਖਰਾਬ ਹੋ ਗਿਆ ਤੁਸੀਂ ਸਵਿੱਚ ਆਪੇ ਠੀਕ ਕਰੋ। ਕਾਰਪੈਂਟਰੀ, ਕਾਰਪੈਂਟਰੀ 'ਚ ਕੀ ਹੈ, ਤੁਸੀਂ ਲੱਕੜ ਦਾ ਕੰਮ ਆਪੇ ਕਰ ਸਕੋ, ਕੋਈ ਫਰੇਮ ਬਣਾਉਣਾ, ਕੋਈ ਟੇਬਲ ਬਣਾਉਣਾ, ਆਪਾਂ ਲੱਕੜ ਵਾਲੇ ਨੂੰ ਕਿਉਂ ਬੁਲਾਈਏ, ਆਪਾਂ ਬਾਹਰੋਂ ਸਮਾਨ ਕਿਉਂ ਲਈਏ, ਸਾਨੂੰ ਖੁਦ ਆਉਣਾ ਚਾਹੀਦਾ ਇਹ ਚੀਜ਼। ਬਲੈਕਸਮਿਥ, ਬਲੈਕਸਮਿਥ 'ਚ ਕੀ ਹੈ ਕਿ ਤੁਸੀਂ ਲੋਹਾ ਮਤਲਬ ਲੋਹੇ ਨੂੰ ਗਰਮ ਕਰਕੇ ਤੁਸੀਂ ਉਸ ਚੀਜ਼ ਦੀ ਸ਼ੇਪ ਚੇਂਜ ਕਰਨੀ ਹੁੰਦੀ ਹੈ ਮੇਨ, ਠੀਕ ਹੈ। ਆਪਾਂ ਨੂੰ ਇਹ ਚੀਜ਼ਾਂ ਬਹੁਤ ਜਗ੍ਹਾ ਤੇ ਲੋੜ ਪੈਂਦੀ ਹੈ। ਅਗਰ ਅਸੀਂ ਕੋਈ ਕੁਰਸੀ ਹੈ, ਕਈ ਵਾਰੀ ਅਸੀਂ ਦੇਖਦੇ ਹਾਂ ਕੁਰਸੀ ਦਾ ਨਾ ਇੱਕ ਪਾਸਾ ਉੱਚਾ ਹੁੰਦਾ, ਇੱਕ ਪਾਸਾ ਨੀਵਾਂ ਹੁੰਦਾ, ਠੀਕ ਹੈ, ਉਹ ਕੁਰਸੀ ਹਿਲਦੀ ਰਹਿੰਦੀ ਹੈ। ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ, ਉਸ ਚੀਜ਼ ਨੂੰ ਗਰਮ ਕਰਕੇ ਉਸ ਚੀਜ਼ ਦੇ ਥੱਲੇ ਜਾਂ ਤਾਂ ਅਸੀਂ ਰਬੜ ਨਾਲ ਉਹਨੂੰ ਠੀਕ ਕਰ ਸਕਦੇ ਹਾਂ, ਜਾਂ ਚੀਜ਼ ਆਪਾਂ ਉਹਨੂੰ ਬਲੈਕਸਮਿਥ ਯੂਜ਼ ਕਰਕੇ ਅਸੀਂ ਉਹਨੂੰ ਉਹਦੇ ਅਲਾਈਨਮੈਂਟ ਸੈੱਟ ਕਰ ਸਕਦੇ ਹਾਂ। ਵੈਲਡਿੰਗ, ਕਈ ਵਾਰੀ ਅਸੀਂ ਦੇਖਿਆ ਸਾਡੀ ਗ੍ਰਿਲਸ ਟੁੱਟ ਜਾਂਦੀ ਹੈ, ਐਕਟਿਵਾਸ ਦੇ ਅੱਗੇ ਉਹ ਲੱਗੀ ਹੁੰਦੀ ਹੈ, ਫਰੇਮਸ ਲੱਗੇ ਹੁੰਦੇ ਆ, ਉਹ ਟੁੱਟ ਜਾਂਦੇ ਆ, ਆਪਾਂ ਉਸ ਚੀਜ਼ ਨੂੰ ਵੈਲਡ ਕਰ ਸਕੀਏ। ਸਾਡੇ ਕੋਲ ਵੈਲਡਿੰਗ ਮਸ਼ੀਨ ਹੋਵੇ, ਉਹਦੇ ਲਈ ਕੀ ਹੁੰਦਾ, ਇੱਕ ਤੁਹਾਨੂੰ ਉਹ ਦਿੱਤੀ ਜਾਂਦੀ ਆ, ਸਟ੍ਰਿੰਗ ਦਿੱਤੀ ਜਾਂਦੀ ਹੈ ਜੋ ਕਿ ਵੈਲਡਿੰਗ ਮਸ਼ੀਨ ਦੇ ਅੰਦਰ ਪੈਂਦੀ ਹੈ, ਤੇ ਬਹੁਤ ਈਜ਼ੀ ਹੁੰਦੀ ਹੈ ਯੂਜ਼ ਕਰਨੀ। ਨੈਕਸਟ ਚੀਜ਼ ਹੈ ਸਟਿਚਿੰਗ, ਸਟਿਚਿੰਗ ਲਈ ਸਾਨੂੰ ਟੇਲਰ ਕੋਲ ਨਾ ਜਾਣਾ ਪਵੇ, ਸਾਨੂੰ ਇਹ ਚੀਜ਼ ਆਪੇ ਆਉਣੀ ਚਾਹੀਦੀ ਹੈ ਕਿ ਅਸੀਂ ਬਟਨ ਤਾਂ ਲਗਾ ਸਕੀਏ, ਜਾਂ ਅਸੀਂ ਸਾਡੇ ਕੋਈ ਪੈਂਟ ਫਟ ਗਈ ਹੈ, ਸਾਡੇ ਕੋਈ ਕੱਪੜਾ ਫਟ ਗਿਆ, ਜਾਂ ਅਸੀਂ ਪਤਲੇ ਮੋਟੇ ਹੋ ਗਏ ਹਾਂ, ਅਸੀਂ ਉਹ ਚੀਜ਼ ਆਪ ਠੀਕ ਕਰ ਸਕੀਏ। ਤੇ ਇੱਕ ਇੰਟਰਸਟਿੰਗ ਚੀਜ਼ ਦੱਸਣਾ ਚਾਹੁੰਦਾ ਕਿ ਮੈਂ ਜਦੋਂ ਇੰਜੀਨੀਅਰਿੰਗ ਅਸੀਂ ਕਰਦੇ ਹਾਂ ਨਾ, ਤੇ ਇਹ ਚੀਜ਼ 6 ਮੰਥਸ ਲਈ ਕੰਪਲਸਰੀ ਹੁੰਦੀ ਹੈ, ਸਾਡੇ ਲਈ 7 ਵਰਕਸ਼ਾਪਸ ਕੰਪਲਸਰੀ ਹੁੰਦੀ ਹੈ, ਇਲੈਕਟ੍ਰੀਕਲ, ਕਾਰਪੈਂਟਰੀ, ਬਲੈਕਸਮਿਥ, ਫਾਊਂਡਰੀ, ਮਸ਼ੀਨ, ਵੈਲਡਿੰਗ, ਤੇ ਵੈਲਡਿੰਗ ਇੱਕ ਹੋਰ ਹੁੰਦੀ ਹੈ, ਉਹ ਚੀਜ਼ਾਂ ਮਤਲਬ ਕੰਪਲਸਰੀ ਹੁੰਦੀ ਹੈ ਸਾਡੇ ਲਈ। ਇਹਦੇ 'ਚ ਕੀ ਹੈ ਕਿ ਸਾਡਾ ਉਹ ਚੀਜ਼ ਸਾਨੂੰ ਸਾਰੀ ਚੀਜ਼ਾਂ ਸਿਖਾਉਂਦੇ ਆ। ਫਾਊਂਡਰੀ 'ਚ ਕੀ ਹੁੰਦਾ, ਤੁਹਾਨੂੰ ਰੇਤ ਵਿੱਚ ਜਦੋਂ ਆਪਾਂ ਕੋਈ ਚੀਜ਼ ਮੋਲਡ ਬਣਾਉਣਾ ਹੁੰਦਾ, ਤੁਹਾਨੂੰ ਰੇਤ ਵਿੱਚ ਸਿਖਾਉਂਦੇ ਆ ਕਿ ਉਹ ਚੀਜ਼ ਨੂੰ ਤੁਸੀਂ ਗਰਮ ਕਰਕੇ ਫਿਰ ਠੰਡਾ ਕਰਕੇ ਉਹਦਾ ਮੋਲਡ ਕਿਵੇਂ ਬਣ ਸਕਦਾ। ਮਸ਼ੀਨ 'ਚ ਕਿੱਦਾਂ ਹੁੰਦਾ ਕਿ ਤੁਸੀਂ ਇੰਡਸਟਰੀਜ਼ ਵਿੱਚ ਜਾਂਦੇ ਹੋ, ਤੇ ਉਸ ਚੀਜ਼ ਦਾ ਤੁਸੀਂ ਮੋਲਡ ਬਣਾਉਣਾ, ਮਸ਼ੀਨ ਓਪਰੇਟ ਕਰਨੀ ਹੈ, ਉਹ ਮਸ਼ੀਨ ਕਿਵੇਂ ਓਪਰੇਟ ਕਰ ਸਕਦੇ, ਉਹਦੀ ਲੈਂਗੁਏਜਸ ਹੁੰਦੀ ਹੈ ਮਸ਼ੀਨ ਦੀ, ਉਹ ਚੀਜ਼ ਦੱਸਦੇ ਹਾਂ। ਕਾਰਪੈਂਟਰੀ, ਕਾਰਪੈਂਟਰੀ ਵਿੱਚ ਵੀ ਸਿਖਾਉਂਦੇ ਹਾਂ ਸਾਨੂੰ ਕਿ ਅਸੀਂ ਲੱਕੜ ਨਾਲ ਆਪਾਂ ਕਬਜ਼ੇ ਕਿਵੇਂ ਲਾ ਸਕਦੇ ਹਾਂ, ਜਾਂ ਅਸੀਂ 2 ਲੱਕੜਾਂ ਦੇ ਪੀਸ ਨੂੰ ਜੁਆਇਨ ਕਿਵੇਂ ਕਰ ਸਕਦੇ ਹਾਂ, ਅਸੀਂ ਕੁਰਸੀ ਕਿਵੇਂ ਬਣਾ ਸਕਦੇ ਹਾਂ, ਇਹ ਸਾਰੀ ਚੀਜ਼ਾਂ ਦੱਸੀਆਂ ਜਾਂਦੀਆਂ। 4th ਚੀਜ਼ ਕੀ ਹੈ, ਟਰਾਈ ਟੂ ਲਰਨ ਅ ਨਿਊ ਲੈਂਗੁਏਜ ਅਦਰ ਦੈਨ ਇੰਗਲਿਸ਼ ਐਂਡ ਮਦਰ ਟੰਗ। ਹੁਣ ਪੰਜਾਬੀ ਤੇ ਇੰਗਲਿਸ਼, ਜਿਨ੍ਹਾਂ ਦੀ ਹਿੰਦੀ ਮਦਰ ਟੰਗ ਹੈ ਜਾਂ ਪੰਜਾਬੀ ਮਦਰ ਟੰਗ ਹੈ, ਉਹ ਤਾਂ ਉਹਨਾਂ ਨੂੰ ਆਉਂਦੀ ਹੋਏਗੀ, ਇੰਗਲਿਸ਼ ਸਾਡੇ ਇੱਥੇ ਇੰਡੀਆ ਵਿੱਚ ਕੰਪਲਸਰੀ ਹੈ ਹਰ ਜਗ੍ਹਾ ਤੇ ਕਰਨਾ, ਮਤਲਬ ਜ਼ਿਆਦਾਤਰ ਇਹ ਚੀਜ਼ ਕੀਤੀ ਜਾਂਦੀ ਹੈ। ਅਸੀਂ ਇਸ ਤੋਂ ਇਲਾਵਾ ਨਿਊ ਲੈਂਗੁਏਜ ਸਿੱਖੀਏ, ਫ੍ਰੈਂਚ ਸਿੱਖੀਏ, ਜਰਮਨ ਸਿੱਖੀਏ, ਇਟਾਲੀਅਨ ਸਿੱਖੀਏ, ਚਾਈਨੀਜ਼ ਸਿੱਖੀਏ, ਇਹ ਚੀਜ਼ ਘੱਟੋ ਘੱਟ ਨਹੀਂ ਤਾਂ 1 ਲੈਂਗੁਏਜ ਅਸੀਂ ਸਿੱਖੀਏ। ਉਹਦੇ ਲਈ ਕੀ ਹੈ ਕਿ ਤੁਸੀਂ ਅਗਰ ਕਿਸੇ ਹੋਰ ਕੰਟਰੀ 'ਚ ਜਾਂਦੇ ਹੋ ਜਾਂ ਕਿਸੇ ਤੁਸੀਂ ਦੂਸਰੀ ਸਟੇਟ ਵਿੱਚ ਜਾਂਦੇ ਹੋ, ਤੇ ਤੁਹਾਨੂੰ ਇੱਕ ਹੁੰਦਾ ਕਿ ਉਹ ਚੀਜ਼ ਤੁਹਾਨੂੰ ਜੱਜ ਕੀਤਾ ਜਾਂਦਾ ਲੋਕਾਂ ਵੱਲੋਂ ਕਿ ਤੁਸੀਂ ਇੱਕ ਹੋਰ ਲੈਂਗੁਏਜ ਸਿੱਖੀ ਹੋਈ ਹੈ, ਤੁਸੀਂ ਹੋਰਾਂ ਨਾਲੋਂ ਜ਼ਿਆਦਾ ਗ੍ਰਾਸਪ ਕਰਦੇ ਹੋ ਚੀਜ਼ਾਂ ਨੂੰ, ਤੁਸੀਂ ਹੋਰਾਂ ਨਾਲੋਂ ਜ਼ਿਆਦਾ ਇੰਟੈਲੀਜੈਂਟ ਹੋ, ਠੀਕ ਹੈ। 5th ਚੀਜ਼ ਕੀ ਹੈ, ਲੁੱਕ ਫੋਰ ਫ੍ਰੀ ਕੋਰਸਿਸ ਆਊਟ ਆਨਲਾਈਨ, ਆਪਾਂ ਫ੍ਰੀ ਕੋਰਸਿਸ ਲੱਭੀ ਆਨਲਾਈਨ। ਆਨਲਾਈਨ ਵਿੱਚ ਬਹੁਤ ਸਾਰੇ ਫ੍ਰੀ ਕੋਰਸਿਸ ਹੈ ਜੋ ਕਿ ਆਪਾਂ ਚੂਜ਼ ਕਰ ਸਕਦੇ ਹਾਂ, ਠੀਕ ਹੈ, ਕਿ ਅਗਲੇ ਆਨਲਾਈਨ ਕੋਰਸਿਸ ਬਾਰੇ ਅਸੀਂ ਅਗਲੀ ਸਲਾਈਡ 'ਚ ਦੇਖਾਂਗੇ। ਲਾਸਟ ਕੀ ਹੈ, ਇਨਕਰੀਜ਼ ਯੋਰ ਐਪਟੀਟਿਊਡ ਐਂਡ GK, ਮੈਂ ਕਿਹਾ ਸੀ ਆਪਾਂ ਅਗਲੀ ਸਲਾਈਡ ਦੇਖਾਂਗੇ ਐਪਟੀਟਿਊਡ ਐਂਡ GK। ਹੁਣ ਐਪਟੀਟਿਊਡ GK ਕੀ ਹੈ, ਕਿ ਤੁਹਾਡੀ ਰੀਜ਼ਨਿੰਗ, ਲੋਜੀਕਲ ਰੀਜ਼ਨਿੰਗ ਕਿੰਨੀ ਪਾਵਰਫੁਲ ਹੈ, ਕਿ ਤੁਹਾਡੀ ਨੰਬਰ ਵਧੇ, ਤੁਸੀਂ ਪੈਟਰਨਸ ਕਿੰਨੀ ਜਲਦੀ ਰਿਕੋਗਨਾਈਜ਼ ਕਰ ਸਕਦੇ ਹੋ, ਤੁਸੀਂ ਟਾਈਮ ਕਿੰਨੀ ਜਲਦੀ ਕਰ ਸਕਦੇ ਹੋ, ਤੁਸੀਂ ਡੇਜ਼, ਮੰਥਸ ਤੇ ਈਅਰਸ ਦੀ ਕੈਲਕੂਲੇਸ਼ਨ ਕਿੰਨੀ ਜਲਦੀ ਲਗਾ ਸਕਦੇ ਹੋ। ਐਪਟੀਟਿਊਡ 'ਚ ਇਹ ਸਾਰੀ ਚੀਜ਼ਾਂ ਆਉਂਦੀਆਂ, ਕਿ ਤੁਹਾਨੂੰ ਪੁੱਛੇ ਕੋਈ ਕਿ 3 ਮਾਰਚ 2017 'ਚ ਡੇ ਕਿਹੜਾ ਸੀਗਾ, ਤੇ ਤੁਸੀਂ ਉਸ ਚੀਜ਼ ਨੂੰ ਬੜੀ ਜਲਦੀ ਤੁਸੀਂ ਬੋਲ ਸਕੋ, ਉਹ ਤੁਹਾਡੀ ਐਪਟੀਟਿਊਡ ਸਕਿੱਲ 'ਚ ਆਉਂਦਾ। ਤੁਸੀਂ ਦੱਸੋ ਕਿ ਅਗਰ ਸਾਡਾ ਟਾਈਮ ਹੋਇਆ 6 ਵਜੇ ਹੈ, ਤੇ ਘੜੀ ਦਾ ਐਂਗਲ ਕਿਹੜਾ ਬਣੇਗਾ, ਉਹ ਸਾਰੀ ਚੀਜ਼ਾਂ ਤੁਹਾਡੀ ਐਪਟੀਟਿਊਡ 'ਚ ਆਉਂਦੀਆਂ। GK 'ਚ ਕੀ ਆਉਂਦਾ, ਕਿ ਤੁਹਾਨੂੰ ਕਰੰਟ ਅਫੇਅਰਸ ਬਾਰੇ ਪਤਾ ਹੋਵੇ, ਜਨਰਲ ਨੌਲੇਜ ਹਰ ਚੀਜ਼ ਦੀ ਹੋਵੇ, ਕਰੰਟ ਅਫੇਅਰਸ ਵੀ, ਤੇ ਤੁਹਾਨੂੰ ਹਿਸਟਰੀ ਬਾਰੇ ਵੀ ਪਤਾ ਹੋਵੇ, ਜਿਹੜੀ ਮੇਨ ਚੀਜ਼ਾਂ ਹੈ, ਰਾਈਟ। GK 'ਚ ਕੀ ਆ ਜਾਂਦਾ ਤੁਹਾਡਾ, ਕਿ ਤੁਹਾਨੂੰ ਮੋਨੂਮੈਂਟਸ ਬਾਰੇ ਪਤਾ ਹੋਵੇ, ਤੁਹਾਨੂੰ ਪਤਾ ਹੋਵੇ ਇਹ ਮੋਨੂਮੈਂਟਸ ਕੰਸਟਰਕਟ ਕਿਹਨੇ ਕੀਤੇ ਹੈ, ਠੀਕ ਹੈ। ਕਰੰਟ ਅਫੇਅਰਸ ਤੁਹਾਨੂੰ ਇਹ ਪਤਾ ਹੋਵੇ ਕਿ ਕਿਹੜੀ ਕੰਟਰੀ ਦਾ ਕਿਹੜਾ ਪ੍ਰਾਈਮ ਮਿਨਿਸਟਰ ਹੈ,
एटलीस्ट इन्ना सारे नु पता होना चाहिए साडा कि प्राइम मिनिस्टर कौन है, साडा प्रेजिडेंट कौन है, वाइस प्रेजिडेंट कौन है, गवर्नर कौन है। हर स्टेट का सानू कैपिटल पता होनी चाहिए है, फेमस सिटी पता होनी चाहिए है, उस स्टेट या सिटी फेमस किदे वास्ते है, अपनी इंडिया दी ही वो चीज पता होनी चाहिए है। सब तो जरूरी गल सानू अपनी सिटी बारे बहुत कुछ पता होना चाहिए। तुसी अगर किसी इंटरव्यू या किसी जॉब अप्लाई करन जाओगे तो हर हमेशा यही यही पूछा जाएगा कि तुसी जिहड़ी सिटी च रहिंदे हो उस सिर्फ सिटी तुसी अडैप्ट किवें कीता, तुसी उस सिटी फेमस किस वास्ते है, तुसी क्यों इस सिटी च रह रहे हो। दूसरी चीज तुहानू यह पूछी जाएगी कि तुहाडे नाम का मतलब की है, तुहानू एटलीस्ट अपने नाम का मतलब पता होना चाहिए ते तुहाडा नाम रखिया किने, क्यों रखिया गया, ये चीज बेसिक तुसी हर चीज पता होनी चाहिए है तुहानू, राइट। लास्ट विच की है कि असीं फ्री कोर्सेज इस टाइम अवेलेबल किहड़े आ, बहुत सारे फ्री कोर्सेज है, मैं तुहानू कुछ दस रहा कि जिहड़े फ्री कोर्सेज तुसी किधरों किधरों लै सकते हो ते किहड़े किहड़े फ्री कोर्सेज किस किस वास्ते यूज हो रहे हैं, राइट। ते फर्स्ट है शॉ अकैडमी। शॉ अकैडमी का मैं तुहानू दसा कि जिन्हां कोल एयरटेल का सिम है, एयरटेल के सिम नाल तुहाडा शॉ अकैडमी 1 ईयर फ्री है। शॉ अकैडमी के सारे कोर्सेज तुहाडे 1 ईयर लई फ्री है। वॉट यू नीड टू डू, एयरटेल का सिम तुसी लओगे, ऐप इंस्टॉल करो एयरटेल थैंक्स ऐप दे उत्ते जाके तुसी देखो ਤੁਹਾਡੇ ਮੈਂਬਰਸ਼ਿਪ ਲਿਖੀ ਹੋਏਗੀ, ਗੋਲਡ ਪਲੈਟੀਨਮ ਸਿਲਵਰ ਜੋ ਲਿਖਿਆ ਹੋਏਗਾ, ਤੁਸੀਂ ਇਹਨੂੰ ਕਲਿੱਕ ਕਰੋਗੇ ਤੁਹਾਡੀ ਸ਼ੋ ਅਕੈਡਮੀ ਦੇ ਫ੍ਰੀ ਕੋਰਸ ਤੁਹਾਨੂੰ ਥੱਲੇ ਜਾ ਕੇ ਸ਼ੋ ਹੋ ਜਾਣਗੇ, ਤੁਹਾਡੇ ਕੋਲ ਅਵੇਲੇਬਲ ਫ੍ਰੀ ਕੋਰਸਿਸ ਹੈ। ਇਹ ਕੋਈ ਦੇਖਦਾ ਹੀ ਨਹੀਂ ਹੈ ਸਾਡੇ ਚੋਂ ਕਿ ਸਾਡੇ ਕੋਲ ਫ੍ਰੀ ਕੋਰਸ ਹੈ ਕਿੱਦਾਂ ਦੇ, ਠੀਕ ਹੈ। ਤੇ ਸ਼ੋ ਅਕੈਡਮੀ 'ਚ ਹਰ ਇੱਕ ਫੀਲਡ ਦਾ ਕੋਰਸ ਹੈ, ਤੁਹਾਨੂੰ ਜਿਹੜੀ ਚੀਜ਼ ਅੱਛੀ ਲੱਗਦੀ ਹੈ ਤੁਸੀਂ ਉਹ ਚੀਜ਼ ਦਾ ਕੋਰਸ ਕਰੋ। ਤੁਸੀਂ ਚਾਹੁੰਦੇ ਹੋ ਕਿ ਮੈਂ ਜਿਹੜੀ ਚੀਜ਼ ਅੱਛਾ ਤੇ ਮੈਂ ਕੁਛ ਹੋਰ ਖੱਟ ਕੇ ਕਰਨਾ, ਤੁਸੀਂ ਉਹ ਚੀਜ਼ ਦੇ ਕੋਰਸਿਸ ਕਰ ਸਕਦੇ ਹੋ, ਰਾਈਟ। ਨੈਕਸਟ ਹੈ ਯੂਡੀਮੀ। ਯੂਡੀਮੀ ਦੇ ਕੋਰਸਿਸ ਫਿਲਹਾਲ ਵਾਸਤੇ ਨੋਮੀਨਲ ਅਮਾਊਂਟ ਚ ਹੈਗੇ ਆ 300 to 400, ਬਟ ਇਹਦੇ ਲਈ ਆਪਸ਼ਨਸ ਵੀ ਹੈ ਕਿ ਤੁਸੀਂ ਫ੍ਰੀ ਕੋਰਸਿਸ ਲੈ ਕੇ ਮਿਲ ਸਕਦੇ ਹੋ। ਇੱਕ ਯੂਟਿਊਬ ਤੇ ਵੀਡੀਓ ਹੈ, ਤੁਸੀਂ ਯੂਟਿਊਬ ਤੇ ਪਾਣਾ ਫ੍ਰੀ ਯੂਡੀਮੀ ਕੋਰਸਿਸ, ਉਹ ਇੱਕ 7 ਮਿੰਟਸ ਦੀ ਵੀਡੀਓ ਚਲਾ ਦੇਗੀ ਜੋ ਕਿ ਤੁਹਾਨੂੰ ਦੱਸੇਗਾ ਕਿ ਤੁਸੀਂ ਯੂਡੀਮੀ ਦੇ ਫ੍ਰੀ ਕੋਰਸਿਸ ਕਿਵੇਂ ਲੈ ਸਕਦੇ ਹੋ। ਉਹ ਪ੍ਰੋਸੀਜਰ ਹੈ ਜੋ ਕਿ ਤੁਸੀਂ ਫੋਲੋ ਕਰਿਓ ਤੇ ਤੁਹਾਡੇ ਕੋਲ ਯੂਡੀਮੀ ਦੇ ਫ੍ਰੀ ਕੋਰਸ ਤੁਹਾਨੂੰ ਅਵੇਲੇਬਲ ਹੋ ਜਾਣਗੇ। ਥਰਡ ਹੈ ਕੋਰਸੇਰਾ। ਕੋਰਸੇਰਾ ਤੁਹਾਨੂੰ ਫੋਰਨ ਯੂਨੀਵਰਸਿਟੀਜ਼ ਤੋਂ ਫ੍ਰੀ ਕੋਰਸਿਸ ਕਰਨ ਦਾ ਮੌਕਾ ਦਿੰਦਾ। ਪਿਛਲੇ ਸਾਲ ਜਦੋਂ ਲੋਕਡਾਊਨ ਲੱਗਿਆ ਸੀ ਇਹ ਵਾਲੇ ਕੋਰਸਿਸ ਫ੍ਰੀ ਤਾਂ ਸੀਗੇ ਹੀ ਤੇ ਸਰਟੀਫਿਕੇਟ ਵੀ ਨਾਲ ਮਿਲ ਰਿਹਾ ਸੀ ਇਹ ਕੋਰਸਿਸ ਦਾ। ਜੋ ਕੋਰਸਿਸ 5,000 to 6,000 ਦੇ ਕੋਰਸਿਸ ਸੀਗੇ ਇਹ ਸਾਰੇ ਫ੍ਰੀ ਸੀਗੇ। ਮੈਂ ਲੋਕਡਾਊਨ ਪੀਰੀਅਡ ਵਿੱਚ 7 ਕੋਰਸਿਸ ਕੀਤੇ ਕੋਰਸੇਰਾ, ਵਰਚੁਅਲ ਰਿਐਲਿਟੀ ਦੇ ਕੋਰਸ ਕੀਤਾ, ਗ੍ਰਾਫਿਕ ਡਿਜ਼ਾਇਨਿੰਗ ਦੇ ਕੋਰਸ ਕੀਤਾ ਮੈਂ, ਤੇ ਪ੍ਰੋਜੈਕਟ ਮੈਨੇਜਮੈਂਟ ਦੇ ਕੋਰਸ ਕੀਤਾ ਮੈਂ, ਆਟੋਕੈਡ ਤੇ ਕੋਰਸ ਕੀਤਾ। ਇਹ ਕੋਰਸਿਸ ਬਹੁਤ ਸਾਰੇ ਅਵੇਲੇਬਲ ਸੀਗੇ, ਤੁਹਾਨੂੰ ਆਪਣੇ ਇੰਟਰਸਟ ਦਾ ਏਰੀਆ ਚੂਜ਼ ਕਰਕੇ ਤੁਸੀਂ ਇਹ ਕੋਰਸ ਬੜੀ ਈਜ਼ੀਲੀ ਲੈ ਸਕਦੇ ਹੋ। ਇਸ ਟਾਈਮ ਵੀ ਕੋਰਸੇਰਾ ਫ੍ਰੀ ਹੈ ਬਟ ਤੁਹਾਨੂੰ ਇਸ ਟਾਈਮ ਸਰਟੀਫਿਕੇਟ ਨਹੀਂ ਮਿਲੇਗਾ ਉਸ ਚੀਜ਼ ਦਾ, ਬਟ ਤੁਸੀਂ ਉਹ ਚੀਜ਼ ਐਟਲੀਸਟ ਲਰਨ ਕਰ ਪਾਓਗੇ ਕੋਰਸੇਰਾ, ਤੇ ਜਿੰਨੀ ਦੇਰ ਲੋਕਡਾਊਨ ਹੈ ਉਹਦਾ ਫਾਇਦਾ ਚੱਕ ਲਓ, ਠੀਕ ਹੈ। ਖਾਨ ਅਕੈਡਮੀ ਕੀ ਹੈ, ਤੁਹਾਡਾ ਐਪਟੀਟਿਊਡ ਤੇ ਤੁਹਾਡੀ ਬੇਸਿਕ ਜਿਹੜੀ ਮੈਥਮੈਟਿਕ ਤੇ ਲੋਜੀਕਲ ਰੀਜਨਿੰਗ ਹੈ ਉਹ ਤੁਹਾਡੇ ਵਾਸਤੇ ਖਾਨ ਅਕੈਡਮੀ ਬਹੁਤ ਅੱਛੀ ਤਰ੍ਹਾਂ ਵਰਕ ਕਰਦੀ ਹੈ। ਖਾਨ ਅਕੈਡਮੀ ਇਜ਼ ਟੋਟਲੀ ਫ੍ਰੀ, ਠੀਕ ਹੈ। ਇਹਦੇ ਬਹੁਤ ਬੇਸਿਕ ਬੇਸਿਕ ਲੈਵਲ ਤੋਂ ਤੁਹਾਨੂੰ ਸਮਝਾ ਕੇ ਤੁਹਾਨੂੰ ਹਾਇਰ ਲੈਵਲ ਤੱਕ ਲੈ ਕੇ ਜਾਇਆ ਜਾਂਦਾ। ਖਾਨ ਅਕੈਡਮੀ ਇਜ਼ ਗੁੱਡ ਫਾਰ ਦੋਜ਼ ਹੂ ਵਾਂਟ ਟੂ ਪ੍ਰੀਪੇਅਰ ਫਾਰ ਕੈਟ, ਹੂ ਵਾਂਟ ਟੂ ਪ੍ਰੀਪੇਅਰ ਫਾਰ ਗੇਟ ਐਗਜ਼ਾਮੀਨੇਸ਼ਨ, ਹੂ ਵਾਂਟ ਟੂ ਪ੍ਰੀਪੇਅਰ ਫਾਰ GRE, ਠੀਕ ਹੈ ਨਾ। ਇਹ ਚੀਜ਼ਾਂ ਹੁਣ ਗੇਟ ਕੀ ਹੈ, GRE ਕੀ ਹੈ, ਕੈਟ ਕੀ ਆ, ਇਹ ਬਹੁਤ ਵਾਸਟ ਹੈ। ਇਹ ਅਗਰ ਅਸੀਂ ਅਗਲਾ ਲੈਕਚਰ ਲੱਗੇਗਾ ਤਾਂ ਗੇਟ, GRE, ਕੈਟ ਕੀ ਹੈ ਅਸੀਂ ਅਗਲੇ ਲੈਕਚਰ ਚ ਪੜਾਂਗੇ, ਠੀਕ ਹੈ। MIT ਓਪਨ ਕੋਰਸਵੇਅਰ ਤੁਸੀਂ ਸਰਚ ਕਰੋਗੇ, MIT ਓਪਨ ਕੋਰਸਵੇਅਰ ਬਹੁਤ ਸਾਰੇ ਕੋਰਸਿਸ ਦੇ ਰਿਹਾ ਫ੍ਰੀ ਚ, ਤੇ ਮੇਰੇ ਹਿਸਾਬ ਨਾਲ ਇਹਦੇ ਸਰਟੀਫਿਕੇਟ ਕਈ ਕੋਰਸਿਸ ਚ ਹੈ, ਕਈ ਕੋਰਸਿਸ ਚ ਨਹੀਂ ਹੈ। ਸੇਮ ਇਜ਼ ਵਿਦ EDX, EDX ਇਜ਼ ਰਿਲੇਟਡ ਵਿਦ ਹਾਰਵਰਡ ਯੂਨੀਵਰਸਿਟੀ। ਹਾਰਵਰਡ ਯੂਨੀਵਰਸਿਟੀ ਇਜ਼ ਵਨ ਆਫ ਦ ਮੋਸਟ ਰਿਪਿਊਟਡ ਯੂਨੀਵਰਸਿਟੀਜ਼ ਆਫ ਦ ਵਰਲਡ, ਤੇ ਉਹ ਸਾਨੂੰ ਇੱਕ ਫ੍ਰੀ ਕੋਰਸਿਸ ਦੇਣ ਦਾ ਲੈਣ ਦਾ ਮੌਕਾ ਦੇ ਰਹੀ ਹੈ, ਤੇ ਆਪਾਂ ਆਪਣੇ ਕੋਲ ਬਹੁਤ ਸਾਰੀ ਫੈਸਿਲਿਟੀਜ਼ ਹੈ ਕਿ ਆਪਣਾ ਕੋਰਸਿਸ ਅਸੀਂ ਦੇਖ ਸਕਦੇ ਹਾਂ ਤੇ ਅਸੀਂ ਫ੍ਰੀ ਕੋਰਸਿਸ ਲੈ ਸਕਦੇ ਹਾਂ। ਹੁਣ ਫ੍ਰੀ ਕੋਰਸਿਸ ਲੈਣ ਦਾ ਫਾਇਦਾ ਕੀ ਹੋਏਗਾ ਤੁਹਾਨੂੰ, ਕਿ ਜਦੋਂ ਤੁਸੀਂ ਫ੍ਰੀ ਕੋਰਸਿਸ ਲਓਗੇ ਤੁਹਾਨੂੰ ਜਿਹੜੀ ਚੀਜ਼ 'ਚ ਇੰਟਰਸਟ ਬਣੇਗਾ ਤੁਸੀਂ ਉਹ ਚੀਜ਼ ਪਰਸਿਊ ਕਰ ਸਕਦੇ ਹੋ। ਕਈ ਵਾਰੀ ਕੀ ਹੁੰਦਾ ਅਸੀਂ 10th ਤੋਂ ਬਾਅਦ ਕੋਈ ਡਿਸੀਜਨ ਤਾਂ ਲੈ ਲੈਂਦੇ ਹਾਂ ਕਿ ਮੈਂ ਨੋਨ ਮੈਡੀਕਲ ਲੈ ਲੈਂਦਾ, ਬਟ ਸਾਨੂੰ ਹੁੰਦਾ ਕਿ ਨੋਨ ਮੈਡੀਕਲ ਲੈ ਕੇ ਗਲਤੀ ਕਰਤੀ, ਕਿ ਮੇਰਾ ਮੈਨੂੰ ਉਸ ਟਾਈਮ ਲੱਗਿਆ ਸੀਗਾ ਕਿ ਇਹ ਚੀਜ਼ ਮੇਰੇ ਲਈ ਅੱਛੀ ਹੈ, ਬਟ ਨਹੀਂ, ਆਪਾਂ ਉਸ ਤੋਂ ਬਾਅਦ ਵਿੱਚ ਸਵਿਚ ਕਰ ਸਕਦੇ ਹਾਂ। ਆਪਾਂ ਨੋਨ ਮੈਡੀਕਲ ਤੋਂ ਆਰਟਸ ਵਿੱਚ ਜਾ ਸਕਦੇ ਹਾਂ, ਆਪਾਂ ਆਰਟਸ ਵਿੱਚੋਂ ਵੀ ਨੋਨ ਮੈਡੀਕਲ ਜਾ ਸਕਦੇ ਹਾਂ, ਬਟ ਕੰਡੀਸ਼ਨ ਇਹ ਹੈ ਕਿ ਤੁਹਾਡੇ ਕੋਲ ਮੈਥਮੈਟਿਕਸ ਹੋਣੀ ਚਾਹੀਦੀ ਹੈ।
आई विल सजेस्ट एवरी वन ऑफ यू कि जिन्हें मैथमेटिक्स इंटरस्ट है थोड़ा जहा भी है थोड़ा जहा इंटरस्ट है तो एडिशनल ऑप्शन ले लो जे अच्छा इंटरस्ट है तो तुम मैथ जरूर रखो ऑप्शनल तो जरूर राइट ते बाकी जो आप करियर की गल करते हैं लास्ट विच मैं यही कहना चाहवागा कि डिग्रीज आर नॉट दैट इंपॉर्टेंट कि जो तुम कोई चीज तुम सोच रहे हो तुम अपना गोल सोच रहे हो ना तो डिग्रीज इंपॉर्टेंट नहीं है प्लस टू करो प्लस टू तो करनी ही करनी है सारे ने उस तो बाद तो डिग्रीज इंपॉर्टेंट नहीं है इनिया जिहड़ा तुहाडा डिवोशन है ते तुहाडा स्किल है जिहड़ा तुहानू स्किल आंदा है ते उस स्किल वास्ते तुसी किन्नी शिद्दत नाल किन्ने जनून नाल तुसी उह काम कर रहे हो अपने गोल वाल काम कर रहे हो उह तुहाडा काउंट करदा ठीक है हुण डिग्रीज की है तुहानू जो चीज डिग्रीज कराईआं जांदीआं आई एम परसुइंग इंजीनियरिंग नाउ बट जिहड़ी चीज इंजीनियरिंग मैनूं कराई जा रही है मैं बहुत ईजीली ऑनलाइन कोर्सेस या यूट्यूब तो मैं उस तो अच्छी तरह कर सकता सीगा मेरा टाइम बच सकता सीगा जिन्ना कॉलेजेस टाइम वेस्ट हुंदा मेरा टाइम बच सकता सीगा बट वो सिर्फ डिग्री लैण दे चक्कर च असीं कोर्सेस कर रहे हैं आपां अपना अगर कोई स्किल बहुत अच्छा है ना आपां सिर्फ अपने स्किल नूं टाइम दईए कि असीं वो स्किल अच्छा करना ही करना उन्हूं डिवोशन दईए अपना जनून सारा उहदे विच ला लईए ते ओ पक्का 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 रिजल्ट देगा ही देगा 101% रिजल्ट देगा जे अगर तुसी अच्छी तरह वर्क करो सो थैंक यू सो मच अज दे लेक्चर लई साडा इन्ना ही सीगा आपां पहला क्वेश्चंस ले लिए जिन्हां दा हैंड रेज सीगा मैं स्क्रीन शेयर बंद करा हां जी वीर जी बहुत बहुत धन्यवाद वीर जपनजोत सिंह जी दा जिन्हां ने सानू बहुत वधिया टिप्स दिते ते आस करदी आ तुसी नोट कीते होणगे ते तुहाडे एम नूं पूरा करन दे विच तुहाडे जरूर कम आणगे 12927 रमनप्रीत कौर जी हां जी हैंड रेज 12927 जी जी राम कौर जी एक मिनट जब तक क्वेश्चन लेने उस तो पहला एक अनाउंसमेंट है जी सारे स्टूडेंट्स दे लई कि आज जिस तरह जपनजोत सिंह जी ने बहुत ही वधिया सानू गाइड किया ओवरऑल के असी अगर अपना एम नू पूरा करना तो सानू किवें करना पएगा कि असी तैयारियां करनियां ने और उस तो इलावा असी केड़ी स्ट्रीम नू चूज करना है ते हुण बेनती हैगी है कि कल एक स्पेशल सैशन हो रहा है जिहड़े बच्चे 9th तो लैके प्लस 2 दे तक दे स्टूडेंट्स होना वास्ते सवेरे 11 बजे सैशन होएगा और बेनती है जिहड़े भी बच्चियां ने ज्वाइन करना चैट दे विच मैं हुणे उहदा लिंक पाया है उस लिंक ते जाके अपने आप नूं रजिस्टर कर लेना 9th तो थल्ले वाले बच्चे ते प्लस 2 तो उपर वाले बच्चों नूं ज्वाइन करन दा फायदा नहीं होएगा इसे करके असीं एक सैपरेट सैशन रख्या है 9th तो लैके प्लस 2 वाले स्टूडेंट्स दा तो जिहड़े भी बच्चे ज्वाइन करना चाहते हैं एक तो रजिस्टर कर लैन उन्होंने आई डी पासवर्ड उस फॉर्म के ही मिल जाएगा तो सैकेंडली ये स्पैशल होएगा जी आर्मी वास्ते और पुलिस लाइन में जाने वाले वास्ते सो जो बच्चे उस लाइन में इंट्रस्टिड ने उन्होंने वास्ते स्पैशल सैशन होएगा तो जरूर सारे ने जोड़े भी यदि गाइडेंस लेना चाहते हैं कल 11 बजे ठीक जूम ऐप तुसी स्टार्ट करना और इस सैशन नू ज्वाइन करना जी तकरीबन 1.5 घंटे का यह सैशन होएगा जो कि अनहद फाउंडेशन वाले वीर इंजीनियर अमनदीप सिंह जी लैणगे जी सो हुण मैं बेनती करांगी जी जिहड़े बच्चों के क्वेश्चंस हैगे ने वो तुसी वीर जी नू पुछ सकदे हो जी हाँ जी 12927 रमनप्रीत कौर जोन वाहिगुरु जी का खालसा वाहिगुरु जी की फतेह वाहिगुरु जी का खालसा फतेह तो पहला तो थोड़ा बहुत थैंक यू तुसी सानू साडी करियर बारे दस्या कि चूज कर सकदे आ देन मैं नेक्स्ट ये पूछना चाहवांगी कि जेकर किसी ने लॉ दे विच जाना होवे तो की करूगा लॉ वास्ते जाण वास्ते तुसी ह्यूमैनिटीज चूज करोगे 10th तो बाद तुसी आर्ट्स फील्ड चूज करोगे फिर तुसी कॉमर्स भी कर सकदे हो ओदे नाल तुसी कॉमर्स विच भी अगर तुसी जाओ या तुसी आर्ट्स विच भी जाओ तां वी तुसी लॉ फील्ड चूज कर सकदे ते कई बार की होंगे नॉन मेडिकल चूज कर लेने बाद मन करता है कि लॉ वाल जाइए तो साडे कोल ओ भी ऑप्शन होंगी है कि असीं लॉ विच उस तो बाद भी जा सकते हैं मेन चीज आपां की है कि असीं LLB परस्यू करनी है ते ओदे वास्ते असीं देखिए कि एग्जामीनेशन केड़े ने आई एम फ्रॉम इंजीनियरिंग फील्ड तो मैनू उस बारे इन्ना नहीं पता वास्ट विच बट ओदे लई अपने एग्जामीनेशन क्लैट एग्जामीनेशन होंगा ते आपां एक होर चीज होंगी है कि असी 2 degrees कट्ठे भी कर सकते होंगे LLB परस्यू करते हुए जो तुहाडी कंबाइंड डिग्री 5 years की बन जाती है तो तुसी उस बारे भी तुसी गाइडेंस ले सकते हो तो अगर LLB बारे गाइडेंस लेनी यू कैन कॉन्टैक्ट मी तो मैं तुहानू अपने जिहड़े उस फील्ड नू परस्यू कर रहे हैं तो अच्छी तरह परस्यू कर चुके हैं मैं तुहाडा ओहदे नाल कॉन्टैक्ट करा सकदा तुसी ओहदे उहनां तों अच्छी तरह गाइडेंस लै लो
ਯੈਸ ਸਰ ਥੈਂਕ ਯੂ ਸੋ ਮਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੈਕਸਟ ਹੈਗੇ ਜੀ 13334 ਰੋਪੜ ਜ਼ੋਨ ਤੋਂ ਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਮੈਡੀਕਲ ਤੋਂ ਬਾਅਦ ਕਿਹੜੇ ਕੋਰਸ ਆ ਜੋ ਕਰ ਸਕਦੇ ਹਾਂ ਮੈਡੀਕਲ ਤੋਂ ਬਾਅਦ ਤੁਹਾਡੇ ਕੋਲ ਆਪਸ਼ਨ ਬਹੁਤ ਸਾਰੀ ਆ ਜਾਂਦੀਆਂ ਕਿ ਤੁਸੀਂ ਡੈਂਟਿਸਟ ਬਣਨਾ ਚਾਹੁੰਦੇ ਹੋ ਤੁਸੀਂ ਡੈਂਟਲ ਵਿੱਚ ਜਾ ਸਕਦੇ ਹੋ ਤੁਸੀਂ ਨਰਸਿੰਗ ਵਿੱਚ ਜਾ ਸਕਦੇ ਹੋ ਤੁਸੀਂ ਐਮਡੀ ਕਰ ਸਕਦੇ ਹੋ ਐਮਬੀਬੀਐਸ ਕਰ ਸਕਦੇ ਹੋ ਠੀਕ ਹੈ ਤੁਸੀਂ ਮਤਲਬ ਕਾਫੀ ਚੀਜ਼ਾਂ ਖੁੱਲ ਜਾਂਦੀਆਂ ਕਿ ਤੁਹਾਡਾ ਇੰਟਰਸਟ ਦੇ ਉੱਤੇ ਡਿਪੈਂਡ ਕਰਦਾ ਉਹ ਚੀਜ਼ ਤੁਸੀਂ ਮੈਡੀਕਲ ਤੋਂ ਬਾਅਦ ਆਪਣੀ ਫੀਲਡ ਚੇਂਜ ਕਰਕੇ ਤੁਸੀਂ ਬਾਇਓਟੈਕਨੋਲੋਜੀ ਚ ਵੀ ਜਾ ਸਕਦੇ ਹੋ ਕਿਉਂਕਿ ਤੁਹਾਡੇ ਕੋਲ ਬਾਇਓ ਹੁੰਦੀ ਹੈ ਤੇ ਤੁਸੀਂ ਉਸ ਚੀਜ਼ ਨੂੰ ਮਤਲਬ ਤੁਸੀਂ ਰਿਸਰਚ ਵੱਲ ਵੀ ਜਾ ਸਕਦੇ ਹੋ ਕਿ ਪਲਾਂਟਸ ਦੀ ਰਿਸਰਚ ਕਿਵੇਂ ਹੁੰਦੀ ਹੈ ਉਹ ਮੈਡੀਕਲ ਰਿਲੇਟਡ ਹੁੰਦਾ ਸਾਰਾ ਕੁਛ ਆਪਾਂ ਮੈਡੀਕਲ ਵਿੱਚ ਸਾਇੰਸ ਵਿੱਚ ਪੜਿਆ ਹੋਏਗਾ ਸਟਾਰਟਿੰਗ ਜਦੋਂ ਆਪਾਂ ਬਾਇਓਲੋਜੀ ਕਰਦੇ ਹਾਂ ਕਿ ਪਲਾਂਟਸ ਦਾ ਅਲੱਗ ਹੁੰਦਾ ਤੇ ਹਿਊਮਨਸ ਦਾ ਅਲੱਗ ਹੁੰਦਾ ਰਾਈਟ ਠੀਕ ਹੈ ਉਹਦੇ ਵਿੱਚ ਆਪਾਂ ਜਦੋਂ ਅਸੀਂ ਕਰਦੇ ਹਾਂ ਤੇ ਉਹ ਚੀਜ਼ ਆਪਾਂ ਚੂਜ਼ ਕਰ ਸਕਦੇ ਹਾਂ ਕਿ ਅਸੀਂ ਪਲਾਂਟ ਦੀ ਰਿਸਰਚ ਕਰਨੀ ਹੈ ਜਾਂ ਤੁਸੀਂ ਹਿਊਮਨ ਰਿਸਰਚ ਕਰਨੀ ਹੈ ਜਾਂ ਤੁਸੀਂ ਡੈਂਟਿਸਟ ਬਣਨਾ ਜਾਂ ਤੁਸੀਂ ਡਾਕਟਰ ਅਗਰ ਬਣਨਾ ਤਾਂ ਤੁਸੀਂ ਕਿਹੜੀ ਫੀਲਡ ਚ ਜਾਣਾ ਤੁਹਾਡੇ ਇੰਟਰਸਟ ਦੇ ਉੱਤੇ ਡਿਪੈਂਡ ਕਰਦਾ ਹਾਂਜੀ ਨੈਕਸਟ ਹੈਗੇ ਨੇ ਬਲਰਾਜ ਵਾਹਿਗੁਰੂ ਮੈਂ ਵਾਹਿਗੁਰੂ ਜੀ ਮੈਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਮੈਂ ਮੇਰੀ ਆ ਰਹੀ ਹੈ ਜੀ ਮੈਂ ਮੇਰਾ ਇੱਕ ਕੁਐਸਚਨ ਹੈ ਵਾਟ ਇਜ਼ ਮੀਨਿੰਗ ਆਫ ਐਕਸਪੀਰੀਅੰਸ ਐਕਸਪੀਰੀਅੰਸ ਹੈ ਹੁੰਦਾ ਤਜਰਬਾ ਕਿ ਅਗਰ ਅਸੀਂ ਕੋਈ ਚੀਜ਼ ਵੱਲ ਜਾਂਦੇ ਆ ਜਾਂ ਹੁਣ ਮੈਂ ਤੁਹਾਡੇ ਤੋਂ ਵੱਡਾ ਠੀਕ ਹੈ ਤੇ ਮੈਂ ਪਲੱਸ 2 ਕੀਤੀ ਹੋਈ ਹੈ ਤੇ ਤੁਸੀਂ ਹਜੇ ਕਰਨੀ ਹੈ ਤੇ ਤੁਹਾਡੀ ਏਜ ਤੋਂ ਲੈ ਕੇ ਪਲੱਸ 2 ਤੱਕ ਮੈਂ ਕੀ ਕੀ ਚੀਜ਼ਾਂ ਐਕਸਪੀਰੀਅੰਸ ਕੀਤੀਆਂ ਮਤਲਬ ਮੈਨੂੰ ਕੀ ਕੀ ਤਜਰਬੇ ਹੋਏ ਓਕੇ ਉਹ ਚੀਜ਼ ਨੂੰ ਆਪਾਂ ਐਕਸਪੀਰੀਅੰਸ ਕਹਿੰਦੇ ਹਾਂ ਹਾਂਜੀ ਨੈਕਸਟ ਤਰਨਜੀਤ ਕੌਰ ਈਬੀਪੀ 13238 ਹਾਂਜੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੇਰਾ ਕੁਐਸਚਨ ਇਹ ਸੀ ਕਿ ਨਾਨ ਮੈਡੀਕਲ ਅਤੇ ਮੈਡੀਕਲ ਦੀ ਵੈਲਿਊ ਆਰਟਸ ਨਾਲੋਂ ਜ਼ਿਆਦਾ ਹੁੰਦੀ ਆ ਵੈਲਿਊ ਡਿਗਰੀਜ਼ ਡਿਸਾਈਡ ਨਹੀਂ ਕਰਦੀ ਜਾਂ ਸਟ੍ਰੀਮ ਡਿਸਾਈਡ ਨਹੀਂ ਕਰਦੀ ਵੈਲਿਊ ਤੁਸੀਂ ਡਿਸਾਈਡ ਕਰਦੇ ਹੋ ਕਿ ਤੁਸੀਂ ਉਸ ਫੀਲਡ ਨੂੰ ਕਿੰਨੀ ਵੈਲਿਊ ਦਿਓਗੇ ਤੁਹਾਡੇ ਜਿੰਨੇ ਐਫਰਟਸ ਹੋਣਗੇ ਉਹ ਉਸ ਫੀਲਡ ਦੀ ਵੈਲਿਊ ਆਪਣੇ ਆਪ ਵਧਾ ਦੇਣਗੇ ਹੁਣ ਅਸੀਂ ਇਹ ਨਹੀਂ ਕਹਿ ਸਕਦੇ ਕਿ ਜਿਹੜੇ ਇੰਜੀਨੀਅਰ ਹੁੰਦੇ ਆ ਮੈਡੀਕਲ ਹੁੰਦੇ ਆ ਡਾਕਟਰ ਹੁੰਦੇ ਆ ਉਹਨਾਂ ਦੀ ਵੈਲਿਊ ਜ਼ਿਆਦਾ ਹੈ ਆਪਣੇ ਜਿਹੜੇ ਪ੍ਰਾਈਮ ਮਿਨਿਸਟਰ ਸੀਗੇ ਮਨਮੋਹਨ ਸਿੰਘ ਹੀ ਵਾਸ ਐਨ ਇਕਨੋਮਿਸਟ ਤੇ ਉਹਨਾਂ ਨੇ ਇਕਨੋਮਿਕਸ ਵਿੱਚ ਆਪਣਾ ਸਾਰਾ ਕੁਛ ਕੀਤਾ ਤੇ ਉਹ ਇਕਨੋਮਿਕਸ ਦੀ ਵੈਲਿਊ ਵਧਾ ਰਹੇ ਹੈ ਉਹ ਚੀਜ਼ ਠੀਕ ਹੈ ਡਾਕਟਰਸ ਮੈਡੀਕਲ ਦੀ ਵੈਲਿਊ ਵਧਾ ਰਹੇ ਹੈ ਇੰਜੀਨੀਅਰ ਨਾਨ ਮੈਡੀਕਲ ਦੀ ਵੈਲਿਊ ਵਧਾ ਰਹੇ ਹੈ ਤੇ ਤੁਸੀਂ ਜਿਹੜੀ ਚੀਜ਼ ਅੱਛੇ ਹੋ ਤੁਸੀਂ ਉਸ ਚੀਜ਼ ਦੀ ਵੈਲਿਊ ਵਧਾਓਗੇ ਜੇ ਤੁਸੀਂ ਅੱਛੀ ਤਰ੍ਹਾਂ ਕਰੋਗੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਨੈਕਸਟ 12832 ਪਟਿਆਲਾ ਤੋਂ ਜੀ ਸਰ ਮੇਰਾ ਇਹ ਕੁਐਸਚਨ ਸੀ ਵੀ ਜੇ ਤੁਸੀਂ UPSC IAS ਜਾਣਾ ਹੋਵੇ ਤਾਂ ਤੁਹਾਨੂੰ ਕਿਹੜਾ ਸਟ੍ਰੀਮ ਚੂਜ਼ ਕਰਨਾ ਚਾਹੀਦਾ ਹੈ ਯੂ ਕੈਨ ਚੂਜ਼ ਐਨੀ ਸਟ੍ਰੀਮ ਫॉर ਪਰਸੂਇੰਗ ਦੈਟ ਉਹ ਚੀਜ਼ ਤੁਹਾਡੀ ਉਹ ਐਗਜ਼ਾਮੀਨੇਸ਼ਨ ਸਟ੍ਰੀਮ ਸਪੈਸਿਫਿਕ ਨਹੀਂ ਹੁੰਦੀ ਹੈ IAS UPSC ਉਹ ਚੀਜ਼ IES ਵੀ ਜਾਣਾ ਹੋਵੇ ਇੰਜੀਨੀਅਰਿੰਗ ਤੋਂ ਬਾਅਦ IES ਹੁੰਦਾ IAS ਅਲੱਗ ਹੈ IAS ਤੇ UPSC ਅਗਰ ਜਾਣਾ ਹੋਵੇ ਤੁਹਾਡੇ ਸਟ੍ਰੀਮ ਸਪੈਸਿਫਿਕ ਨਹੀਂ ਹੁੰਦੇ ਤੁਸੀਂ ਕਦੋਂ ਵੀ ਉਹਨੂੰ ਪਰਸੂ ਕਰ ਸਕਦੇ ਹੋ ਪਲੱਸ 2 ਤੋਂ ਬਾਅਦ ਉਹਦੀ ਤਿਆਰੀ ਕਰ ਸਕਦੇ ਤੇ ਉਸ ਤੋਂ ਪਹਿਲਾਂ ਮੈਂ ਇੱਕ ਅਨਾਉਂਸਮੈਂਟ ਕਰਨਾ ਚਾਹੁੰਦੀ ਹਾਂ ਕੁਝ ਬੱਚਿਆਂ ਨੇ ਚੈਟ ਦੇ ਵਿੱਚ ਲਿਖਿਆ ਕਿ ਪਲੱਸ 2 ਕਿਹੜੀ ਸਟ੍ਰੀਮ ਵਾਲੇ ਕੱਲ ਸਵੇਰ ਮੈਮ ਆਵਾਜ਼ ਕੱਟ ਗਈ ਮੈਮ ਆਵਾਜ਼ ਕੱਟ ਹੋ ਗਈ ਪਲੱਸ 2 ਤੋਂ ਬਾਅਦ ਲਾਸਟ ਕੁਐਸਚਨ ਹੈ ਜਿਹੜਾ ਕਿ ਉਹਦਾ ਆਨਸਰ ਕਰਨਾ ਜੀ ਚੈਟ ਬਾਕਸ 'ਚ ਮੈਮ ਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਖਾਲਸਾ ਕੀ ਫਤਿਹ ਸਰ ਮੈਂ ਪੁੱਛਣਾ ਸੀਗਾ ਤੁਸੀਂ ਇੱਕ ਸ਼ਬਦ ਬੋਲਿਆ ਸੀ ਵਾਇੰਡ ਵਾਰਡਸ ਦਾ ਮਤਲਬ ਕੀ ਹੁੰਦਾ ਜੀ ਕਿਹੜਾ ਵਰਡ ਵਾਇੰਡ ਵੋਇਡ ਵੋਇਡ ਮਤਲਬ ਖਾਲੀ ਜਗ੍ਹਾ ਜਿਹੜੀ ਜਗ੍ਹਾ ਖਾਲੀ ਹੈ ਜਿੱਦਾਂ ਆਪਾਂ ਹੋਲਸ ਇਹਨੂੰ ਕਹਿੰਦੇ ਆ ਨਾ ਹੋਲਸ ਜਿਹੜੇ ਹੁੰਦੇ ਆ ਉਹ ਖਾਲੀ ਜਗ੍ਹਾ ਬਣਾ ਦਿੰਦੇ ਆ ਨਾ ਇੱਕ ਚੀਜ਼ ਵਿੱਚ ਉਸ ਚੀਜ਼ ਨੂੰ ਵੋਇਡਸ ਕਹਿੰਦੇ ਆ ਕਿ ਤੁਸੀਂ ਅਗਰ ਕੋਈ ਚੀਜ਼ ਆਪਾਂ ਮੈਗਨੇਟਸ ਦੇਖੀਏ ਨਾ ਮੈਗਨੇਟਸ ਦੋ ਮੈਗਨੇਟਸ ਇਕੱਠੀ ਜੁਆਇਨ ਹੋ ਜਾਂਦੀਆਂ ਉਹ ਵੋਇਡ ਨੂੰ ਖਤਮ ਕਰ ਦਿੰਦੀਆਂ ਜਦੋਂ ਆਪਾਂ ਉਹਨੂੰ ਅਲੱਗ ਕਰ ਦਿੰਦੇ ਆ ਥੋੜਾ ਦੂਰ ਕਰ ਦਿੰਦੇ ਆ ਵੋਇਡਸ ਬਣਾ ਦਿੰਦੀਆਂ ਗੈਪ ਬਣਾ ਦਿੰਦੀਆਂ ਜੀ ਥੈਂਕ ਯੂ ਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਵੀਰ ਜੀ ਤੇ ਅੱਜ ਦੇ ਕੈਂਪ ਦੀ ਅਸੀਂ ਇੱਥੇ ਹੀ ਸਮਾਪਤੀ ਕਰਦੇ ਹਾਂ ਤੇ ਆਸ ਕਰਦੇ ਹਾਂ ਤੁਸੀਂ ਬਹੁਤ ਕੁਝ ਸਿੱਖਿਆ ਹੋਏਗਾ ਤੇ ਕੱਲ ਫੇਰ ਇਸੇ ਟਾਈਮ ਤੋਂ ਜੁੜਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ